गुड इवनिंग, सत श्री अकाल, नमस्ते, आदाब। कैसे हो सब? किवें हो सारे? वेलकम है जी सब दा अड्डा 24 यूट्यूब चैनल ते, बिगेस्ट प्लेटफॉर्म ऑन यूट्यूब फॉर प्रिपरेशन ऑफ गवर्नमेंट जॉब। ठीक है जी, साडे प्ले स्टोर ते जाके ऐप इंस्टॉल करो, जिस दे विच स्टडी मटेरियल, करंट अफेयर, जॉब अलर्ट, डेली क्विज, सब्जेक्ट वाइज क्विज, मैगजीन, सब कुछ थानू डेली अपडेटेड मिलेगा। ठीक है जी, सेशन नू लाइक करो, शेयर करया करो यार सेशन नू, वध तो वध सेशन नू लाइक करो। जिन्हें भी बच्चे जुड़ रहे हैं शेयर करो, थोड़े लिए ऑफर चल रहा है जिस दे तुसी डबल वैलिडिटी ते नाल 77% कोर्स ते डिस्काउंट। डबल वैलिडिटी प्लस कोर्स ते 77% डिस्काउंट, बहुत बेनिफिशियल। ठीक है जी, चलते हैं जी। साडा महापैक ते ऑफर चल रहा है जी, जिस दे विच 2499 दे विच सानू सारे कोर्सेस, जिन्हें भी पेपर की तैयारी, क्लर्क, ग्राम सेवक, क्लर्क, डाटा एंटी ऑपरेटर, सब दा एक ही प्लेटफॉर्म ते थानू वन स्टॉप सॉल्यूशन, इत्थे सब कुछ मिल जाएगा। तो गवर्नमेंट जॉब बहुत आ रही है, नोटिफिकेशन ते नोटिफिकेशन आ रहे हैं, तैयारी शुरू कर दो। जिन्हें बच्चों ने सीरियसली तैयारी करनी है, चाहते हैं कि 2023 दे विच साडे घरे सरकारी मुलाजम होवे, तां ओह तुसी ही हो, तुसी ही तैयारी करनी है। सेशन नू लाइक कर दो। ठीक है जी, शुरू करते हैं जी क्लास। अज दी खेतीबाड़ी दी क्लास है जी, हिस्ट्री तो लैके थोड़ा निचोड़ कर देंगे। एडीओ, सब इंस्पेक्टर, सब एक ही जगह तैयारी कर लो, जबरदस्त तैयारी। हरेक सेंटर दा, स्टेट दा, जेड़ा भी पेपर होगा जिस च एग्रीकल्चर आनी है, सब दे लई बेनिफिशियल है जी ये। ठीक है जी, तो चलते हैं। पहला क्वेश्चन, इन विच ऑफ द फॉलोइंग ईयर द फर्स्ट एग्रीकल्चर सेंसस वाज लॉन्च। इन्हां विचों केड़े साल विच पहली खेतीबाड़ी जनगणना शुरू की गई? 1958 टू 59, 62 टू 63, 63 टू 68, 71 टू 70 टू 71। हिस्ट्री तो लैके ज्योग्राफी, सब कुछ आप एग्रीकल्चर की पढ़ लेनी है। कोई भी किसी तरह का क्वेश्चन नहीं छड़ांगे, ये मेरा थोड़े नाल वादा है। पुरानिया सीरीज मेरी देख लियो, क्वेश्चन दी क्वेश्चन पेपरां दे विच आउण वाले। मैं इदां कोई चक के इधर उधरों क्वेश्चन नहीं लियांदा, क्वेश्चन दा लेवल है जी। वॉइस क्लीयर है? एक बार बच्चे जिहड़े बैठे हैं लाइव दस दो प्लीज, वॉइस क्लीयर है? सैशन लाइक कर दो। दसो भाई आंसर, आंसर सैशन नूं लाइक कर दो। डॉक्टर अमन 58 टू 59, सेशन नो लाइक भाई। 70 टू 71, 71 की लड़ाई दे नाल सेंसेस। डॉक्टर अमन सत श्री अकाल जी, ओके ओके ठीक है जी डॉक्टर अमन। अगला क्वेश्चन, एग्रीकल्चर सेंसेस इज कंडक्टेड एवरी डैश इन ईयर। खेतीबाड़ी जनगणना भारत विच हर डैश ते कीती जांदी है, 2 साल मगरों, 3 साल मगरों, 4 साल मगरों या 5 साल मगरों। डी, वेरी गुड, आगे दीप सिंह जी। सेशन नूं लाइक करो भाई, लाइक घट है, क्लास लाने वाले हो, सेशन नूं लाइक भी करया करो, शेयर करया करो। लाइक घट होने, लाइव वध होने, तुसी 2 ईयर, 3 ईयर, 5, 4 ईयर या 5 ईयर, आंसर करो। 5 ईयर बाद, हर 5 साल बाद एग्रीकल्चर सेंसस होती है। इन हाउ मैनी फेसेस द एग्रीकल्चर सेंसस इज कैरीड आउट इन इंडिया। खेती विच, भारत विच खेतीबाड़ी जनगणना किन्ने पड़ावां विच कीती जांदी है? 2, 3, 4 या 5? 2, 3 या 4 या 5?
ओके ओके, सेशन नू लाइक नहीं कर रहे तुसी भाई, लाइक करो। लाइक्स घट है, बंदे वादा है। लाइक्स लाइक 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 क्लास साड़ी फीस साड़ी लाइक दे नाल है। 5 ईयर तीन फेसा च होंगी है, 5 साल बाद होंगी है। देख लो ये 3 क्वेश्चन बन गए जी। आफ्टर एवरी 5 ईयर प्री फेस 1971, तो 71 देखो 3 क्वेश्चन कराते जी मैं कट्ठे ही सेंसेस नू लेके, एग्रीकल्चर सेंसेस नू लेके। भुलने नहीं, कदे भी पेपर च क्वेश्चन आणगे इन्हां क्वेश्चनां नू नहीं भुलना। बुगे अगला क्वेश्चन, विच ऑफ द फॉलोइंग फैक्टर आर अडॉप्टेड एज द बेसिक यूनिट ऑफ एग्रीकल्चर सेंसस इन इंडिया। इन्हां विचों केड़े कारक नू भारत विच खेतीबाड़ी जनगणना दी गणना नू मुढ़ली इकाई वजों अपनाया जांदा है। ओनरशिप होल्डिंग, ऑपरेशनल होल्डिंग, इट डिपेंड्स अपॉन द कंडीशन इन ईच सेंसेस। ओनरशिप होल्डिंग होल्डिंग इन केस ऑफ ऑल इंडिया एंड ऑपरेशनल होल्डिंग इन केसेस ऑफ स्टेट। क्वेश्चन पेपर च आने वाले हैं बच्चे, सेशन नू लाइक करो। ये थानू कोई भी यूट्यूब ते चैनल नहीं करवाएगा, कोई भी इंस्टीट्यूट थानू ऑनलाइन ये क्वेश्चन नहीं करवाएगा। दीप जी कह रहे हैं ऑनरशिप होल्डिंग, सेशन नू लाइक देखो घट है थोड़े। ऑपरेशनल होल्डिंग ये मैं थोड़े यूपीएससी लेवल के क्वेश्चन चक ले, मैं क्या कोई नहीं वड्डे तो छोटे वाल आवांगे आपां। तो वेरी गुड, ऑप्शन बी डॉक्टर अमन जी बहुत वधिया आंसर है थोड़ा। ऑपरेशनल होल्डिंग बेसिक यूनिट की होएगी जी, एक क्वेश्चन देखो यूपीएससी लेवल दे मैं चक्के हुए हैं, जो यूपीएससी का डाला तो फिर सब जिंगा लाला लाला कहते नहीं, जिंगा लाला लाला। तो एक क्वेश्चन ओ है जी, किसी भी कॉमन पेपर चे क्वेश्चन आ सकते हैं। विच ऑफ द फॉलोइंग इज एंड आर मैच्ड करेक्टली रिगार्डिंग होल्डिंग टाइप एंड द साइज ऑफ लैंड एंड इन इंडिया। भारत विच होल्डिंग किस्म अते जमीन दे आकार दे संबंध विच इन्हां विचों केड़े केड़ा सही ढंग नाल मेल खांदा है। इन्हां विच फार्मर बारे दसना जी, सीमा जिहड़ा मार्जिनल फार्मर हुंदा है ओह 1 हैक्टेयर जां उस तों घट, समॉल 1 तों 2 हैक्टेयर, मीडियम 4 तों 10, अबव जिहड़ा लार्ज होगा अबव 10 हैक्टेयर। ए लव ऑल विशाल कुडावला जी कह रहे हैं, सेशन नू लाइक नहीं किया बई, जिन्होंने लाइक नहीं किया मुड़ जाओ गड्डी मोड़ के लियाओ, फिर सेशन नू लाइक करके इधर नू आ जाओ। लाइक करके आ जाओ, यूपीएससी लेवल के क्वेश्चन मिल रहे हैं जी थानू। तो द राइट आंसर इज ऑप्शन 5 ऑल ऑफ द अबव। ये याद रखियो, मार्जिनल फार्मर केड़े होंगे, समॉल केड़े होंगे, मीडियम केड़े होंगे, लार्ज केड़े होंगे। क्योंकि ਆਪਾਂ ਜਦੋਂ ਦੇਖੋ ਕਰੋਨਾ ਬਾਰੇ, ਕਰੋਨਾ ਆਈ ਸੀਗੀ 2019-20 ਚ, ਸਭ ਬੱਚਿਆਂ ਨੇ ਕਰੋਨੇ ਬਾਰੇ ਇੰਨਾ ਪੜ੍ਹ ਲਿਆ ਇੰਨਾ ਪੜ੍ਹ ਲਿਆ ਇੰਨਾ ਪੜ੍ਹ ਲਿਆ, ਯੂਪੀਐਸਸੀ ਚ ਇੱਕ ਕੁਐਸਚਨ ਵੀ ਨਹੀਂ ਆਇਆ। ਸਾਰੇ ਹਰੇਕ ਇੰਸਟੀਟਿਊਟ ਨੇ ਇੱਧਰ ਉੱਧਰੋਂ ਪੜ੍ਹਾਤੇ ਬੱਚੇ, ਇਹ ਹੈ ਜੀ ਉਹ ਹੈ ਇੱਦਾਂ ਹੈ ਉੱਦਾਂ ਹੈ, ਕਿਸੇ ਨੂੰ ਕੁਐਸਚਨ ਨਹੀਂ ਆਇਆ। ਬਟ ਜਦੋਂ ਆਇਆ 2021 ਦਾ ਯੂਪੀਐਸਸੀ, ਫਿਰ ਕਰੋਨੇ ਬਾਰੇ 3-4 ਕੁਐਸਚਨ ਮਾਰੇ ਚੱਕ ਕੇ, ਜਦੋਂ ਹਮ ਜਬ ਤੁਮ ਨਹੀਂ ਪੜ੍ਹਤੇ ਤਬ ਕੁਐਸਚਨ ਆਤੇ ਹੈਂ, जब तुम पढ़ते हो तब क्वेश्चन नहीं आते हैं। यही तो यूपीएससी है बेटा, इसी को तो यूपीएससी कहते हैं। द स्टैंडर्ड यूनिट ऑफ मेजरिंग एग्रीकल्चरल लैंड इज हेक्टेयर, बीघा, गिनी या ऑल ऑफ द अबव। खेतीबाड़ी वाली जमीन नू मापण दी म्यारी इकाई है हेक्टेयर, बीघा, गिनी या ऑल ऑफ द अबव। सेशन नूं अगे लाइक नहीं कर रहे तुसी, देखो लाइव बच्चे वादू बैठे हैं पर लाइक नहीं कर रहे। थोड़े लिए इन्ना वधिया कंटेंट बना के लियाना मैं, मेहनत सारी सारी रात जागना पैंदा, बट तुसी देखो लाइक एक गुठा दबण च थोड़ा गुठा घसदा भाई, इदां ना ना करो भाई।
ਸੱਜਣਾ ਇਹ ਕੋਈ ਗੱਲ ਤੇ ਨਹੀਂ ਨਾ, ਇਹ ਮਸਲੇ ਦਾ ਹੱਲ ਤੇ ਨਹੀਂ ਨਾ। ਦੱਸੋ ਭਾਈ, ਡਾਕਟਰ ਅਮਨ ਜੀ ਕਹਿੰਦੇ ਆ ਆਲ ਆਫ ਦੀ ਅਬਵ। ਆਂਸਰ ਕਰੋ ਜਿੰਨੇ ਵੀ ਬੱਚੇ ਬੈਠੇ ਆ। ਸੋ ਆਪਸ਼ਨ ਡੀ ਆਲ ਆਫ ਦੀ ਅਬਵ। ਕੁਐਸਚਨ ਮਿਕਸ ਜੇ ਰਹਿਣਗੇ, ਠੀਕ ਹੈ ਜੀ। ਵਿਚ ਆਫ ਦਾ ਫੋਲੋਇੰਗ ਇਜ਼ ਨਾਟ ਅੰਡਰ ਦਾ ਡਿਵੈਲਪਮੈਂਟ ਆਫ ਸੋਸ਼ਲ ਫੋਰੈਸਟਰੀ ਪ੍ਰੋਗਰਾਮ। ਇਹਨਾਂ ਵਿੱਚੋਂ ਕਿਹੜੀ ਚੀਜ਼ ਸਮਾਜਿਕ ਜੰਗਲਾਤ ਪ੍ਰੋਗਰਾਮ ਦੇ ਅਧੀਨ ਨਹੀਂ ਹੈ? ਫਾਰਮ ਫੋਰੈਸਟਰੀ, ਸਟ੍ਰਿਪ ਪਲਾਂਟੇਸ਼ਨ, ਰੀਹੈਬਿਲੇਸ਼ਨ ਆਫ ਡੀਗ੍ਰੇਡਡ ਫੋਰੈਸਟ, ਕੰਟਰੋਲ ਆਫ ਗਵਰਨਮੈਂਟ। ਫਾਰਮ ਫੋਰੈਸਟਰੀ, ਪੱਟੀ ਦੇ ਪੌਦੇ, ਘਟੀਆ ਜੰਗਲਾਂ ਦਾ ਮੁੜ ਵਸੇਵਾ ਜਾਂ ਸਰਕਾਰ ਦਾ ਨਿਰੰਤਰ। ਨੋਟ ਅੰਡਰ ਜੀ ਕੁਐਸਚਨ ਦੇ ਵਿੱਚ ਨਹੀਂ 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 ਧਿਆਨ ਦੇ ਨਾਲ ਕੁਐਸਚਨ ਰੀਡ ਕਰਕੇ। ਓਕੇ ਓਕੇ, ਜਿਨ੍ਹਾਂ ਨੇ ਲਾਈਕ ਕਰਤਾ ਸ਼ੁਕਰੀਆ ਜੀ ਤੁਹਾਡਾ। ਵਿਸ਼ਾਲ ਕੁਡਾਵਲਾ ਜੀ ਕਹਿੰਦੇ ਆ ਆਪਸ਼ਨ ਡੀ। ਕੰਟਰੋਲ ਆਫ ਦਾ ਗਵਰਨਮੈਂਟ ਇਜ਼ ਦਾ ਰਾਈਟ ਆਂਸਰ। ਅਮਿਤ ਡੋਗਰਾ ਡੀ, ਵੈਰੀ ਗੁੱਡ। ਡਾਕਟਰ ਅਮਨ ਜੀ ਸੀ ਨਹੀਂ ਹੈ, ਡੀ ਹੈ। ਰੇਜ਼ਿੰਗ ਆਫ ਫਿਸ਼ ਇਨ ਇਨ ਲੈਂਡ ਵਾਟਰ ਐਂਡ ਕੋਸਟਲ ਵਾਟਰ ਆਰ ਕਾਲਡ। ਅੰਦਰੂਨੀ ਪਾਣੀਆਂ ਅਤੇ ਤੱਟ ਵਰਤੀ ਪਾਣੀਆਂ ਵਿੱਚ ਮੱਛੀਆਂ ਉਗਾਉਣ ਨੂੰ ਕੀ ਕਿਹਾ ਜਾਂਦਾ ਹੈ? ਪਿਸ਼ੀਕਲਚਰ, ਫਿਸ਼ਰੀ, ਮੱਛੀ ਕਲਚਰ ਜਾਂ ਕਟਾਈ। ਪਿਸ਼ੀਕਲਚਰ, ਫਿਸ਼ਰੀ, ਫਿਸ਼ ਕਲਚਰ ਜਾਂ ਹਾਰਵੈਸਟਿੰਗ। ਬਹੁਤ ਘੈਂਟ ਲੈਵਲ ਹੈ ਜੀ ਕੁਐਸਚਨ ਦਾ। ਕੁਐਸਚਨ ਤੁਹਾਨੂੰ ਐ ਲੱਗਣਗੇ ਵੀ ਕੜਾਹ ਪਿਆ ਅੱਗੇ ਸਾਹਮਣੇ, ਖਾ ਲਓ ਗਰਮ ਗਰਮ ਮੂੰਗੀ ਦਾ ਕੜਾਹ। ਪਰ ਕੜਾਹ ਨਹੀਂ ਹੈਗਾ, ਮੂੰਹ ਨਾ ਫੂਕ ਲਿਓ ਭਾਈ, ਧਿਆਨ ਨਾਲ ਆਂਸਰ ਕਰਨਾ ਹੈ ਜੀ। ਜਿੰਨਾਂ ਕੇਅਰ ਕਰੇ ਸਾਡੇ ਲੈਵਲ ਤੇ। ਹਾਂ ਆਪਸ਼ਨ ਏ ਪਿਸ਼ੀ ਕਲਚਰ, ਆਪਸ਼ਨ ਏ ਇਜ਼ ਦਾ ਰਾਈਟ ਆਂਸਰ ਡਾਕਟਰ ਅਮਨ, ਵੈਰੀ ਗੁੱਡ। ਮੋਸਟ ਅਬੰਡੈਂਟ ਵਾਟਰ ਪੋਲਿਊਟੈਂਟ ਇਜ਼, ਸਭ ਤੋਂ ਵੱਧ ਭਰਪੂਰ ਪਾਣੀ ਪ੍ਰਦੂਸ਼ਕ ਹੈ? ਡਿਟਰਜੈਂਟ, ਕੀਟਨਾਸ਼ਕ, ਇੰਡਸਟਰੀਅਲ ਵੇਸਟ ਜਾਂ ਅਮੋਨੀਆ। ਦੱਸੋ ਭਾਈ, ਇੰਡਸਟਰੀਅਲ ਵੇਸਟ, ਆਪਸ਼ਨ ਸੀ ਇਜ਼ ਦਾ ਰਾਈਟ ਆਂਸਰ। ਅਗਲਾ ਚੱਲਦੇ ਹਾਂ। ਏਅਰ ਪੋਲਿਊਸ਼ਨ ਇਫੈਕਟ ਆਰ ਯੂਜ਼ਲੀ ਫਾਊਂਡ ਇਨ। ਹਵਾ ਪ੍ਰਦੂਸ਼ਣ ਦੇ ਪ੍ਰਭਾਵ ਆਮ ਤੌਰ ਤੇ ਇਹਨਾਂ ਤੇ ਪਾਏ ਜਾਂਦੇ ਹਨ, ਇੱਕ ਫੁੱਲ ਤੇ, ਪੱਤੇ ਤੇ, ਤਣੇ ਤੇ ਜਾਂ ਰੂਟ ਤੇ। ਚਿੰਮੂ ਕੋਟਕਪੂਰਾ ਜੀ, ਗੁੱਡ ਮਾਰਨਿੰਗ, ਗੁੱਡ ਈਵਨਿੰਗ। ਅੱਖ ਖੁੱਲੀ ਤੇ ਪਤਾ ਲੱਗੇ ਆ। ਆਪਸ਼ਨ ਬੀ ਪੱਤੇ, ਲੀਵਸ ਤੇ ਸਭ ਤੋਂ ਵੱਧ ਪੈਂਦਾ ਹੈ ਜੀ। ਜਿਨ੍ਹਾਂ ਨੇ ਬੀ ਆਂਸਰ ਕੀਤਾ, ਵੈਰੀ ਗੁੱਡ। ਗ੍ਰੀਨ ਹਾਊਸ ਇਫੈਕਟ ਇਜ਼ ਰਿਲੇਟਡ ਟੂ, ਗ੍ਰੀਨ ਹਾਊਸ ਇਫੈਕਟ ਪ੍ਰਭਾਵ ਇਸ ਨਾਲ ਸੰਬੰਧਿਤ ਹੈ।
इंक्रीज ग्रोथ ऑफ ग्रीन एल्गी, ग्लोबल वार्मिंग, कल्टीवेशन ऑफ वेजिटेबल इन हाउस, या नन ऑफ दीज। हरी काई का वध्या होया वाधा, ग्लोबल वार्मिंग, हाउस हाउसर विच सब्जियां दी काशत, इन्हां विचों कोई नहीं। ग्लोबल वार्मिंग एग्जाम्पल ऑफ कॉम इनक्लूड, कॉम दियां उदाहरणां विच शामिल है। ग्लोरिसा, काना, लालंग या अदरक, ये चलो स्किप करो क्वेश्चन। एक ग्लोसरा, कंसीडरिंग कॉम्स ऑफ नेचुरल वेजिटेटिव प्रोपगेशन, बर्ड्स आर प्रेजेंट एट, कुदरती वनस्पति नस्ल वादे लई गंडा नूं ध्यान विच रखदे होए कलियां इत्थे मौजूद हुंदियां हन। फ्रंट साइड ऑफ कॉम, बैक साइड ऑफ कॉम, टॉप ऑफ कॉम, एंड ऑफ कॉम। ਨਹੀਂ ਇੱਥੇ ਜੀ ਬੁੱਗੇ, ਅੰਮ੍ਰਿਤ ਡੋਗਰਾ, ਉਹ ਡੋਗਰਾ ਟੌਪ ਆਫ ਦਾ ਕੌਮ, ਆਪਸ਼ਨ ਸੀ। ਇਹ ਬ੍ਰਾਂਚ ਵਿਚ ਵਿਦ ਏ ਨੋਡ ਇਜ਼ ਬੈਂਟ ਡਾਊਨ ਐਂਡ ਕਵਰਡ ਵਿਦ ਸੋਇਲ ਇਜ਼, ਇੱਕ ਨੋਡ ਵਾਲੀ ਨਵੀਂ ਸਾਖਾਂ ਨੂੰ ਹੇਠਾਂ ਵੱਲ ਮੋੜਿਆ ਜਾਂਦਾ ਹੈ ਤੇ ਮਿੱਟੀ ਨਾਲ ਢੱਕਿਆ ਜਾਂਦਾ ਹੈ, ਉਸਨੂੰ ਕੀ ਕਹਿੰਦੇ ਹਨ? ਮਾਰਕੋਟਿੰਗ, ਲੇਅਰਿੰਗ, ਕਟਿੰਗ ਜਾਂ ਬਡਿੰਗ। ਪੰਜਾਬ ਜ਼ਿੰਦਾਬਾਦ, ਬਹੁਤ ਵਧੀਆ ਬਾਈ, ਕਿਆ ਆਈਡੀਆ ਯਾਰ। ਯੈਸ ਯੈਸ ਯੈਸ, ਵੈਰੀ ਗੁੱਡ ਦੀਪ ਜੀ। ਦੀਪ ਸਿੰਘ, ਬਸ ਡੱਬਾ ਤਿਆਰ ਕਰ ਲੈ, ਪਾਰਟੀ ਦਾ ਰੱਖ ਲੈ ਰੈਸਟੋਰੈਂਟ ਚ, ਇਲੈਕਸ਼ਨ ਪੱਕੀ ਹੈ ਬੁੱਗੇ। ਲੇਅਰਿੰਗ, ਐਨੀਮਲ ਲਾਈਕ ਹਾਰਸ, ਡੋਂਕੀ ਦੈਟ ਕੈਰੀ ਲੋਡ ਆਰ ਕਾਲਡ, ਘੋੜਾ, ਗਧੇ, ਜਾਨਵਰ ਨੂੰ ਭਾਰ ਚੁੱਕ ਵਰਗੇ ਜਾਨਵਰ ਜੋ ਭਾਰ ਚੁੱਕਦੇ ਹਨ ਉਹਨਾਂ ਨੂੰ ਕਿਹਾ ਜਾਂਦਾ ਹੈ। ਸੋਕੇ ਦੀ ਪ੍ਰਜਾਤੀ, ਲੋੜ ਲੈ ਕੇ ਜਾਣ ਵਾਲੇ ਜਾਨਵਰ, ਡੈਰੀ ਜਾਨਵਰ ਜਾਂ ਡਰਾਉਟ ਜਾਨਵਰ। ਪੰਜਾਬ ਜ਼ਿੰਦਾਬਾਦ। ਨਹੀਂ ਨਹੀਂ ਨਹੀਂ, ਇਹ ਫਿਰ ਗਲਤ ਹੋ ਗਿਆ। ਦੇਖਿਆ, ਉਹੀ ਕਹਿੰਦੇ ਨਾ, ਪੰਪ ਦੇ ਦਿਓ ਬੰਦੇ ਨੂੰ, ਪੰਪ ਜੇ ਕਿਸੇ ਨੂੰ ਤੁਸੀਂ ਜ਼ਿੰਦਗੀ ਚ ਗਰਾਉਣਾ ਚਾਹੁੰਦੇ ਹੋ ਨਾ, ਉਸਨੂੰ ਪੰਪ ਦੇ ਦਿਓ ਬਸ। ਉਸਨੂੰ ਪੰਪ ਦਿਆ ਨੀ ਤੇ ਮੂੰਹ ਦੇ ਭਾਰ ਡਿੱਗਿਆ ਨੀ। ਠੀਕ ਹੈ ਜੀ, ਜਿੱਦਾਂ ਕਿ ਦੀਪ ਸਿੰਘ ਨੂੰ ਮੈਂ ਕਿਹਾ ਵੀ ਪਾਰਟੀ ਲਈ ਆਪਣਾ ਰੈਸਟੋਰੈਂਟ ਬੁੱਕ ਕਰ ਲਿਆ, ਉਹਨੇ ਜਦੇ ਗਲਤ ਆਂਸਰ ਦੇ ਦਿੱਤਾ, ਪਹਿਲਾਂ ਸਹੀ ਕਰ ਰਿਹਾ ਸੀਗਾ। ਕੈਂਸਲ ਹੈ ਵੀ ਬੁਕਿੰਗ ਦੀਪ ਸਿੰਘ, ਪੈਸੇ ਵਾਪਸ ਕਰਾ ਲਿਆ ਸਾਈ ਦੇ, ਰੈਸਟੋਰੈਂਟ ਕੈਂਸਲ ਹੈ ਤੇਰਾ। ਆਪਸ਼ਨ ਬੀ ਹੈ ਜੀ। ਹਾਰਟੀਕਲਚਰ ਇਜ਼ ਦਾ ਸਟੱਡੀ ਦੈਟ ਇਨਕਲੂਡ, ਬਾਗਬਾਨੀ ਉਹ ਅਧਿਐਨ ਹੈ ਜਿਸ ਵਿੱਚ ਸ਼ਾਮਿਲ ਹੈ ਫਲ ਫੁੱਲ ਤੇ ਸਬਜ਼ੀਆਂ, ਸਾਰੇ ਭੋਜਨ ਫਸਲ, ਸਬਜ਼ੀਆਂ ਦੇ ਬਗੀਚੇ ਤੇ ਕੇਵਲ ਹੋਟਲਾਂ। ਫਰੂਟ, ਵੈਜੀਟੇਬਲ, ਫਲਾਵਰ, ਆਲ ਫੂਡ ਕਰੋਪਸ, ਵੈਜੀਟੇਬਲ ਗਾਰਡਨ ਐਂਡ ਲਾਉਂਸ ਨੀਅਰ ਹੋਟਲ ਓਨਲੀ, ਸਮ ਬੁਸ਼ ਕਰੋਪ ਐਂਡ ਐਪਲਸ। ਸਾਈ ਮੜਾ ਨੀ ਬਾਈ ਆਪਣੀ, ਫਿਰ ਕਿਤੇ ਕਹੀਂ ਬਾਅਦ ਚ ਲੜਦਾ ਫਿਰੇ ਵੀ ਸਭ ਨੇ ਕਿਹਾ ਸੀਗਾ ਸਾਈ ਦੇ ਦੀ। ਆਪਸ਼ਨ ਏ ਫਰੂਟ, ਵੈਜੀਟੇਬਲ ਐਂਡ ਫਲਾਵਰਸ, ਵੈਰੀ ਗੁੱਡ ਆਪਸ਼ਨ ਏ। ਇਨ ਹਾਈਬ੍ਰਿਡਾਈਜੇਸ਼ਨ ਦਿਸ ਇਜ਼ ਨਾਟ ਏ ਪਾਰਟ ਆਫ ਟੈਕਨੀਕ ਯੂਜ਼ਡ, ਸੰਕਰਣ ਵਿੱਚ ਇਹ ਵਰਤੀ ਗਈ ਤਕਨੀਕ ਦਾ ਹਿੱਸਾ ਨਹੀਂ ਹੈ। ਟ੍ਰਾਂਸਫਰ ਪੋਲਨ, ਕਲੈਕਟ ਪੋਲਨ, ਇਮੈਸਕੂਲੇਟ, ਯੂਜ਼ ਆਫ ਟੂ ਪਲਾਂਟਸ ਟੂ ਬ੍ਰਿਜ ਦ ਸਟੈਮ ਟੂਗੈਦਰ। ਲਾਈਕ ਲਾਈਕ ਲਾਈਕ, ਜਿਹੜੇ ਬੱਚੇ ਨਵੇਂ ਜੁੜ ਰਹੇ ਹਾਂ ਸੈਸ਼ਨ ਨੂੰ ਲਾਈਕ ਕਰ ਦਿਓਗੇ। ਤੁਸੀਂ ਅਗਰ ਚਾਹੁੰਦੇ ਹੋ ਥਿਓਰੀ ਪਲੱਸ ਐਮ ਸੀ ਕਿਊ, ਥਿਓਰੀ ਪਲੱਸ ਐਮ ਸੀ ਕਿਊ ਵਿਦ ਬੈਸਟ ਸਿਲੈਕਟਿਵ ਲਾ ਲਓ, ਸਿਲੈਕਟ ਬੰਦਾ ਸਿਲੈਕਟ ਹੈ ਭਾਈ, ਇੰਨਾ ਕੁ ਤਾਂ ਹੁਣ ਆ ਜਾਓ ਅੱਡਾ ਤੇ, ਠੀਕ ਹੈ, ਯੂਜ਼ ਕਰਕੇ ਆ ਜਾਓ ਕੋਡ Y726 ਏਡੀਓ ਪਟਵਾਰੀ, ਜਿਹੜੇ ਵੀ ਮਰਜ਼ੀ ਬੈਚ ਆ ਜਾਓ, ਐਸ ਆਈ ਸਬ ਇੰਸਪੈਕਟਰ, ਅਗਰ ਤੁਸੀਂ ਕੋਡ ਯੂਜ਼ ਕਰਦੇ ਹੋ ਤਾਂ ਉਸ ਬੰਦੇ ਦੀ ਜ਼ਿੰਮੇਵਾਰੀ ਹੋ ਜਾਂਦੀ ਹੈ ਤੁਹਾਨੂੰ ਸਿਲੈਕਸ਼ਨ ਕਰਾਉਣ ਦੇ ਵਿੱਚ। ਉਹ ਬੰਦਾ ਜੀ ਤੋੜ ਮਿਹਨਤ ਕਰਦਾ ਹੈ ਜੀ, ਸੋ ਤੁਸੀਂ ਜੁੜ ਜਾਓ ਅੱਡਾ 24/7 ਪਰਿਵਾਰ ਦੇ ਨਾਲ। ਡੀ ਕਹਿ ਰਹੇ ਹੈ, ਸੀ ਕਹਿ ਰਹੇ ਹੈ, ਸੋ ਦ ਰਾਈਟ ਆਂਸਰ ਇਜ਼
ऑप्शन डी, टिश्यू कल्चर इज अ गुड टेक्निक टू, टिश्यू कल्चर एक बढ़िया टेक्निक है, क्रॉस क्रॉस टू वैरायटी रैपिडली इंक्रीज द साइज ऑफ ए ट्री बाय स्ट्रेंथनिंग द स्टेम, इलेमिनेट वायरस। वेरी गुड डीप सिंह, इंप्रूव यील्ड ऑफ द क्रॉप। तो इलेमिनेट वायरस के लिए टिश्यू कल्चर यूज किया जाता है जी, ठीक है, टिश्यू कल्चर इलेमिनेट वायरस। द डिजायर वरायटी ऑफ इकोनॉमिकली यूजफुल क्रॉप आर रेस्ड बाय, आर्थिक तौर ते लाहेमंद फसलों लिए इच्छित किस्मां इस द्वारा उगाइया जाती हैं, वर्नलाइजेशन, मोटेशन, नैचुरल सिलेक्शन या हाइब्रिडाइजेशन। बहुत वधिया आंसर कर रहे हैं जो बच्चे जिन्हें भी हैं सब खजाना। हुण बलजीत कौर जी घाटे चल रही है, तुसी कोड यूज करो Y726, घाटे घट है, एक दे नाल एक साल फ्री टाइम है, पटवारी का नोटिफिकेशन आ गया, अगर घट वध तुसी हुण भी सोचते रहे जिंदगी च घाटे वधदे होर बथेरे खा ले, किते बलजीत कौर जी सूट घट ले लियो, कोई रिचार्ज घट करा लियो फोन दे विच, ठीक है, ये घाटे वाधे सह लो पर यह जिंदगी बनाने वाला घाटा ना करो भी, जिस नाल तुहानू जिंदगी दे विच मौका ना मिले दुबारे। हाइब्रिडाइजेशन, वेरी गुड, जिन्होंने भी आंसर दे दिता। सीड ट्रीटमेंट विद वीटावैक्स इज मेन कंट्रोलिंग मैथड ऑफ, वीटावैक्स नाल बीज दे उपचार इसका मुख्य नियंत्र कारण का तरीका है, एक ढिला समोट रस्ट डोनी उल्ली या ये सारे, लूज समट रस्ट डोनी मिल्डियो या ऑल ऑफ दीज। सेशन नूं भाई लाइक कर दियो, सी ट्रीटमेंट विद वीटावैक्स ये सारे जी, देखो लूज समट रस्ट ते डोनी मिल्डियो तिना दे लई वीटावैक्स ट्रीटमेंट यूज की जाती है। द इंस्ट्रूमेंट विच इज यूज फॉर सोइंग ऑफ सीड विद फर्टिलाइजर टूगैदर एट ए टाइम इज, यह यंत्र जो एक समय विच खाद दे नाल बीज की बिजाई लिए वरत्या जाता है, एक बीज ड्रिल, डिबलर, सीड सोइंग बिहाइंड प्लो, फर्टी कम सीड ड्रिल। जिन्होंने सैशन को लाइक नहीं किया भाई लाइक करो। सीड ड्रिल, सीड ट्रीटमेंट इज डन टू कंट्रोल, सीड ट्रीटमेंट अगर बेसिकली गल की जाए तो किस लिए किया जाता है, सोयल बॉर्न डिजीज के लिए, एयरबॉर्न डिजीज के लिए, सीड बॉर्न डिजीज के लिए या नन ऑफ दीज। सीड बॉर्न डिजीज दे लई आपां सीड ट्रीटमेंट बीज लई कर रहे हैं ना, तो बीज दे विच जिहड़ियां बीमारियां उन्हां नूं रोकण लई करांगे ना। वट इज इंडस्ट्रियल वेस्ट, उद्योगिक रहिंद खूंद की है, फूड प्रोसैसिंग तो होने वाली रहिंद खूंद, लक्कड़ के टुकड़े, धात के टुकड़े। हुण इहदे च टैक्नीकल आंसर है जी, इस दे विच टेक्निकल आंसर है, ध्यान नाल आंसर करियो जी, डी आंसर नहीं है, मैं कह रहा भी डी आंसर नहीं है, तिना दे विचो एक है ते टेक्निकल आंसर है जी। इंडस्ट्रियल वेट इन्हां विचों दसो, वेस्ट फ्रॉम फूड प्रोसैसिंग,
स्क्रैप ऑफ वुड, स्क्रैप ऑफ मेटल। डी आंसर मैं कह रहा हूं डॉक्टर अमन जी, बलजीत कौर जी, डी आंसर नहीं है। देखो जी, फूड प्रोसेसिंग का वेस्ट तो की होगा जी, टमाटो तो आपां चटनी बनाई तो की वेस्ट होया, ठीक है, टमाटो तो आपां चटनी बनाई की वेस्ट होया, कुछ भी नहीं, ठीक है। सो द राइट आंसर इज धातु दे टुकड़े। जदों आपां इंडस्ट्री की गल करते हैं तो इसका आंसर सी आऊगा, ऑप्शन सी नहीं। लकड़ भी, देखो लकड़ भी इंडस्ट्री का पार्ट है, बट स्क्रैप ऑफ मेटल ये पेपर दे विच पूछा होया जी क्वेश्चन। फार्मर कैन टेक ए गुड एडवांटेजेस ऑफ, किसान इसके चंगे फायदे ले सकते हैं, कैपिटल दे, गुड वेदर दे, सॉयल फर्टिलिटी दे, या मैकेनिज्म दे। वेरी गुड डॉक्टर अमन जी, थोड़े करे। देखो जी डॉक्टर अमन दा क्वेश्चन ठीक होया। आपां अज की वार है, आपां मंगलवार है, वीरवार नूं सवेरे 11 बजे डॉक्टर अमन दे घरे फार्म ट्रैक टॉप मॉडल 60 हॉर्स पावर ट्राली दे सने खड़े करके गेट खोल लो जी। डॉक्टर अमन थोड़े घरे ट्रैक्टर प्लस ट्राली भेज रहे हैं जी, क्वेश्चन ठीक होने की खुशी दे विच। सॉयल फर्टिलिटी, तो जगह शेड अपना खोल के रखो जी, थोड़े घरे ट्रैक्टर आ रहा, थोड़ा क्वेश्चन ठीक होया जी। क्रॉप ईटिंग इंसेक्ट एंड एनिमल कैन बी डिस्ट्रॉयड बाय यूजिंग, फसलों नूं खाण वाले कीड़े मकौड़े या जानवरों की वरतों करके नष्ट किया जा सकता है, खादा नाल, नदी नाशकों नाल, कीटनाशकों नाल, या खादा या कीटनाशकों नाल, ठीक है। अपना शेड शुड का गेट खोल के रखो। पेस्टिसाइड, वेरी गुड वेरी गुड, बहुत वधिया दीप सिंह। देखो सक्सेस ऑफ फार्मर प्लान डिपेंड अपॉन ग्रेट एक्सटेंट ऑन द एक्यूरेसी ऑफ बेसिक डेट, ये तो सारे ही है। द कैपिटल दैट इज कंज्यूम्ड बाय फार्मर इन द प्रोडक्शन प्रोसेस इज कॉल्ड, ओह पूंजी किसे खेत द्वारा उत्पादन प्रक्रिया विच खपत की जाती है नू इस तरह कहा जाता है, पूंजीगत लागत, उत्पादन लागत, डेप्रिशिएशन, या डेड वेट लॉस्ट। नाजिया, ना जी ना, ऑप्शन सी डेप्रिशिएशन। विच ऑफ द फॉलोइंग इज नॉट ए टाइप ऑफ फार्मिंग ऑन द बेसिस ऑफ लैंड यूज एंड कल्चरल प्रैक्टिसेस क्लासिफिकेशन, इन्हां विचों केड़ी भूमि की वरतों सभ्याचारक अभ्यासों के वर्गीकरण के आधार से खेती की किस्म नहीं है, किराएदार की खेती, विशेष खेती, विभिन्न खेती, मिश्रित खेती, लैंड फार्मिंग, स्पेशलाइज्ड फार्मिंग, डिवर्सिफाइड फार्मिंग, मिक्स्ड फार्मिंग। कोई नहीं तुसी किराएदार दी खेती एमसीक्यू पढ़ पढ़ के आंसर दे जाओ। विच ऑफ द फॉलोइंग इज नॉट ए फार्मिंग सिस्टम ऑन द बेसिस ऑफ ऑनरशिप एंड मैनेजमेंट क्लासिफिकेशन, हेठ दित्तियां विचों केड़ी मलकियत ते प्रबंधन वर्गीकरण के आधार से खेती प्रणाली नहीं है, किराएदार की खेती, सहकारी खेती, मिश्रित खेती, या स्टेट फार्मिंग।
मिक्स्ड फार्मिंग, कीपिंग ए फ्यू बर्ड सम फ्रूट ट्री एंड ए स्मॉल गार्डन ऑन ए फार्म आर, खेत विच कुछ पंछी कुछ फलदार दरख्त ते एक छोटा जिहा बगीचा रखना है। कॉम्प्लीमेंट्री एंटरप्राइज, कॉम्पीटेटिव एंटरप्राइज, सप्लीमेंट्री एंटरप्राइज या नन ऑफ द अबव। कॉम्पीटेटिव एंटरप्राइज। हाँ मैं 5-7 पाए हैं जी दीप सिंह। विच ऑफ द फॉलोइंग इज नॉट ए कंपोनेंट ऑफ फार्म बिजनेस, इन्हां विचों केड़ा फार्म कारोबार का हिस्सा नहीं है। लैंड, कैपिटल, लेबर एंड मैनेजमेंट या वाटर। जमीन, कैपिटल, लेबर, मैनेजमेंट एंड या पानी। पानी इन्हां विचों फार्म कंपोनेंट का हिस्सा नहीं है। अगला क्वेश्चन, लैंड होल्डिंग ऑफ आइदर 10 और मोर हेक्टेयर कैन बी क्लासीफाइड एज। मैं थानू पहला क्वेश्चन कराया सीगा जी, दा आंसर करे हो सब बच्चे। सेमी मीडियम, मीडियम, सेमी लार्ज या लार्ज, जिन्हां च 10 हेक्टेयर तो वध लैंड हुंदी है वो केड़े फार्मर हुंदे हैं। लार्ज फार्मर, वड्डे फार्मर, वड्डे किसान। लैंड रिफॉर्म have been equated with the total dash development, ਭੂਮੀ ਸੁਧਾਰਾਂ ਦੀ ਤੁਲਨਾ ਕੁਲ ਕੁੱਲ ਵਿਕਾਸ ਡੈਸ ਨਾਲ ਕੀਤੀ ਜਾਂਦੀ ਹੈ। ਸ਼ਹਿਰੀ, ਖੇਤੀਬਾੜੀ, ਉਦਯੋਗਿਕ ਜਾਂ ਐਜੂਕੇਸ਼ਨ। ਅਰਬਨ, ਐਗੇਰੀਅਨ ਜਾਂ ਇੰਡਸਟਰੀਅਲ ਜਾਂ ਐਜੂਕੇਸ਼ਨ। ਸੈਸ਼ਨ ਨੂੰ ਬੱਚੇ ਜਿਹੜੇ ਲਾਈਕ ਕਰ ਦੋ, ਨਵੇਂ ਜੁੜ ਰਹੇ ਆ ਬੱਚੇ। ਖੇਤੀਬਾੜੀ ਆਪਸ਼ਨ ਬੀ। In which of the following market structure is the degree of control over the price of its product by firm very large? ਹੇਠ ਦਿੱਤਿਆਂ ਵਿੱਚੋਂ ਕਿਹੜੇ ਬਾਜ਼ਾਰੀ ਢਾਂਚੇ ਵਿੱਚ ਬਹੁਤ ਵੱਡੀ ਫਰਮ ਦੁਆਰਾ ਆਪਣੇ ਉਤਪਾਦ ਦੀ ਕੀਮਤ ਉੱਤੇ ਨਿਰੰਤਰ ਡਿਗਰੀ ਦੀ ਡਿਗਰੀ ਹੈ? ਮਤਲਬ 21 ਬੰਦੇ ਦਾ, ਮੰਨ ਲਓ ਟਾਟਾ ਹੈ ਤਾਂ ਟਾਟਾ ਹੀ ਹੈ ਫਿਰ, ਜੇ ਅੰਬਾਨੀ ਹੈ ਤਾਂ ਫਿਰ ਅੰਬਾਨੀ ਹੀ ਹੈ, ਤਾਂ ਉਹ ਬਿਜ਼ਨਸ ਨੂੰ ਕੀ ਕਹਾਂਗੇ? ਉਸਨੂੰ ਕਹਾਂਗੇ ਜੀ ਮੋਨੋਪੋਲੀ। ਮੋਨੋ ਮੀਨਸ ਸਿੰਗਲ। ਮੋਨੋਪੋਲੀ ਦੇ ਮੈਨੂੰ ਐਗਜ਼ਾਮਪਲ ਦੇ ਦਿਓ ਕੋਈ। ਵਟ ਇਜ਼ ਏ ਕ੍ਰੌਪ, ਫਸਲ ਕੀ ਹੁੰਦੀ ਹੈ? ਦੇਖੋ ਕੁਐਸਚਨ ਕਿੱਦਾਂ ਦੇ ਘੈਂਟ ਘੈਂਟ ਪੁੱਛੇ ਹੋਏ ਆ ਯਾਰ ਪੇਪਰਾਂ ਚ। ਪੇਪਰਾਂ ਗਵਰਨਮੈਂਟ ਜੋਬ ਦੇ ਵਿੱਚ ਦੇਖੋ, ਆ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਕੁਐਸਚਨ ਪੁੱਛੇ ਹੋਏ ਹੈ। ए हाउस प्लांट, एक कल्टीवेटेड प्लांट दैट इज ग्रोन ऑन लार्ज स्केल, एक रसीली उत्ते दित्तियां विचों कोई नहीं। बच्चे कंफ्यूज हो जाने इस च भी। एक कल्टीवेटेड प्लांट दैट ग्रोन ऑन लार्ज स्केल। विच ऑफ द फॉलोइंग इज नाइदर ए खरीफ नॉर ए रबी क्रॉप, इन्हां विचों केड़ी ना तो सौनी की फसल है ना हाड़ी की फसल है। जेड़े बच्चे नवे जुड़े हैं सैशन नूं लाइक करो, जिन्हें बैठे हैं सब आंसर करो। तरबूज, तरबूज केड़े सीजन की क्रॉप है जी? जायद सीजन की। पैडी कहती है जी खरीफ दी, ठीक है। कणक कहती है जी रबी दी। मक्की कहती है जी खरीफ दी। ट्रिकां दसियां होईआं मैं ऐप ते, आ जाओ तुसीं इक वार ऐप ते, मैं तुहानूं ट्रिक वाइज सब कुछ फिंगर ते, एग्रीकल्चर दा कल्ला कल्ला पार्ट फिंगर ते। वेरी गुड जिन्हां ने भी डी आंसर किया। हारवेस्टिंग इज द प्रोसैस ऑफ, कटाई की प्रक्रिया है। दाणिया चो डंडे तो अलग करना, बीजा के बीजन तो बाद मिट्टी तैयार करना, खेत विच पक्कियां होईआं फसलां नूं इकट्ठा करना, फसल दे खेत विच अणइछित पौद्या नूं हटाना। इनू कहने जी प्लोइंग, टिलेज या प्लोइंग, ठीक है।
ਇਹਨੂੰ ਕਹਿੰਦੇ ਆ ਹਾਰਵੈਸਟਿੰਗ, ਇਹਨੂੰ ਕਹਿੰਦੇ ਆ ਜੀ ਵੀਡਿੰਗ, ਠੀਕ ਹੈ ਜੀ। ਆਨਸਰ ਸੀ ਕ੍ਰੋਪ ਮਿਕਸਚਰ ਹੈ ਪ੍ਰੂਵਡ ਬਾਇਓਲੋਜੀਕਲੀ ਮੋਸਟ ਡਾਇਨਾਮਿਕ ਅੰਡਰ, ਫਸਲਾਂ ਦੇ ਮਿਸ਼ਰਣ ਨੇ ਜੀਵ ਵਿਗਿਆਨਿਕ ਤੌਰ ਤੇ ਸਭ ਤੋਂ ਵੱਧ ਗਤੀਸ਼ੀਲ ਸਾਬਿਤ ਕੀਤਾ ਹੈ। ਪਾਣੀ ਦੇ ਤਣਾਅ ਦੀਆਂ ਹਾਲਤਾਂ, ਸਿੰਜੂ ਹਾਲਤ, ਮਿੱਟੀ ਦੀ ਉੱਚ ਉਪਜਾਊ ਸ਼ਕਤੀ ਦੇ ਹਾਲਤ ਰੱਖਣ ਦੀਆਂ ਵੱਡੀਆਂ ਸ਼ਰਤਾਂ, ਵਾਟਰ ਸਟ੍ਰੈਸ ਕੰਡੀਸ਼ਨ, ਇਰੀਗੇਟਡ ਕੰਡੀਸ਼ਨ, ਹਾਈ ਸੋਇਲ ਫਰਟੀਲਿਟੀ ਕੰਡੀਸ਼ਨ, ਲਾਰਜ ਹੋਲਡਿੰਗ ਕੰਡੀਸ਼ਨ, ਜਿਨ੍ਹਾਂ ਨੇ ਸੈਸ਼ਨ ਨੂੰ ਲਾਈਕ ਨਹੀਂ ਕੀਤਾ ਬਾਈ ਲਾਈਕ ਕਰੋ ਇੱਕ ਵਾਰ। ਜੱਗ ਜਿਉਂਦਿਆਂ ਦੇ ਮੇਲੇ, ਇਰੀਗੇਟਡ ਕੰਡੀਸ਼ਨ, ਸਿੰਜੂ ਕੰਡੀਸ਼ਨ। ਕ੍ਰੋਪ ਪ੍ਰੋਡਕਸ਼ਨ ਐਂਡ ਐਨੀਮਲ ਹਸਬੈਂਡਰੀ ਕਲੈਕਟਿਵਲੀ ਇਜ਼ ਨੋਨ ਐਜ਼, ਫਸਲ ਉਤਪਾਦਨ ਅਤੇ ਪਸ਼ੂ ਪਾਲਣ ਨੂੰ ਸਮੂਹਿਕ ਤੌਰ ਤੇ ਇਸ ਤਰ੍ਹਾਂ ਜਾਣਿਆ ਜਾਂਦਾ ਹੈ। ਰਲੀ ਮਿਲੀ ਫਸਲ, ਰਿਲੇ ਖੇਤੀ, ਮਿਸ਼ਰਿਤ ਖੇਤੀ ਉੱਪਰ ਦਿੱਤਿਆਂ ਵਿੱਚੋਂ ਕੋਈ ਨਹੀਂ। ਮਿਕਸ ਕ੍ਰੋਪਿੰਗ, ਰਿਲੇ ਫਾਰਮਿੰਗ, ਮਿਕਸ ਫਾਰਮਿੰਗ ਜਾਂ ਨਨ ਆਫ ਦੀ ਅਬਵ। ਦੀਪ ਸਿਆਂ ਆਪਾਂ ਮੋਨੋਪੋਲੀ ਕਹਿ ਸਕਦੇ ਹਾਂ, ਜਿੱਦਾਂ ਕਿ ਰੇਲਵੇ, ਰੇਲਵੇ ਪ੍ਰਾਈਵੇਟ ਹੈ, ਉੱਥੇ ਸਰਕਾਰ ਦਾ ਜੋ ਰੇਟ ਇੱਕ ਵਾਰ ਫਿਕਸ ਹੋ ਗਿਆ ਤਾਂ ਹੋ ਗਿਆ। ਬਿਗੈਸਟ ਐਗਜ਼ਾਮਪਲ ਆਫ ਮੋਨੋਪੋਲੀ, BMW, ਮਰਸਰੀਜ਼, ਕ੍ਰੋਪ ਰੋਟੇਸ਼ਨ ਇਜ਼ ਡਿਫਾਈਨਡ ਐਸ, ਫਸਲੀ ਚੱਕਰ ਇਸ ਤਰ੍ਹਾਂ ਪਰਿਭਾਸ਼ਿਤ ਕੀਤਾ ਜਾਂਦਾ ਹੈ। ਇੱਕੋ ਜ਼ਮੀਨ ਤੇ ਵੱਖ ਵੱਖ ਕਿਸਮਾਂ ਦੀਆਂ ਫਸਲਾਂ ਉਗਾਉਣ ਦੀ ਪ੍ਰਣਾਲੀ, ਇੱਕੋ ਜ਼ਮੀਨ ਤੇ ਲਗਾਤਾਰ ਵੱਖ ਵੱਖ ਫਸਲਾਂ ਉਗਾਉਣ ਦੀ ਪ੍ਰਣਾਲੀ, ਵੱਖ ਵੱਖ ਫਸਲਾਂ ਨੂੰ ਉਗਾਉਣ ਦਾ ਇੱਕ ਤਰੀਕਾ, ਵੱਖ ਵੱਖ ਖੇਤਾਂ ਵਿੱਚੋਂ ਇੱਕ ਫਸਲ ਉਗਾਉਣ ਦੀ ਪ੍ਰਣਾਲੀ। ਸਿਸਟਮ ਆਫ ਗਰੋਇੰਗ ਡਿਫਰੈਂਟ ਕਾਇੰਡ ਆਫ ਕ੍ਰੋਪ ਔਨ ਸੇਮ ਲੈਂਡ। ਮੋਨੋਪੋਲੀ ਦੇ ਵਿੱਚ ਇਹ ਹੁੰਦਾ, ਐਪਲ ਕਿੱਦਾਂ ਐਗਜ਼ਾਮਪਲ ਦੇ ਰਹੇ ਹੋ ਤੁਸੀਂ? ਐਪਲ ਤਾਂ ਹਿਮਾਚਲ ਚ ਵੀ ਹੁੰਦਾ, ਕਸ਼ਮੀਰ ਚ ਵੀ ਹੁੰਦਾ, ਕੁਛ ਏਰੀਆ ਪੰਜਾਬ ਦੇ ਵਿੱਚ ਵੀ ਹੁੰਦਾ, ਸੋ ਐਪਲ ਤਾਂ ਆਪਾਂ ਨੂੰ ਮਿਲ ਜੂਗਾ। ਇਰਫਾਨ ਸ਼ੇਖ, ਹਾਈ ਗੁੱਡ ਈਵਨਿੰਗ ਸਰ, ਗੁੱਡ ਈਵਨਿੰਗ ਇਰਫਾਨ। ਸਿਸਟਮ ਆਫ ਗਰੋਇੰਗ ਡਿਫਰੈਂਟ ਕ੍ਰੋਪ ਇਨ ਸਕਸੈਸਿਵ ਆਫ ਸੇਮ ਲੈਂਡ, ਵੈਰੀ ਗੁੱਡ, ਆਪਸ਼ਨ ਬੀ ਜਿਨ੍ਹਾਂ ਨੇ ਦਿੱਤਾ। ਓਕੇ ਇਰਫਾਨ ਸੇਖ, ਵੇਅਰ ਕ੍ਰੋਪਿੰਗ ਇੰਟੈਂਸਿਟੀ ਇਜ਼, ਫਸਲਾਂ ਦੀ ਤੀਬਰਤਾ ਹੈ। ਕ੍ਰੋਪਿੰਗ ਇੰਟੈਂਸਿਟੀ ਦੱਸੋ ਡੈਫੀਨੇਸ਼ਨ, ਸਿੱਧੀ ਜੀ ਡੈਫੀਨੇਸ਼ਨ ਆ ਗਈਆਂ ਹੁਣ, ਇਸ ਤੋਂ ਬਾਅਦ ਤਾਂ ਬਹੁਤ ਵਧੀਆ ਲੈਵਲ ਦੇ ਕੁਐਸਚਨ ਆ ਜਾਣੇ ਆ ਜੀ। ਓਕੇ ਕ੍ਰੋਪਿੰਗ ਇੰਟੈਂਸਿਟੀ ਇਜ਼, ਫਸਲਾਂ ਨੂੰ ਛੱਡ ਕੇ ਹੋਰ ਉਦੇਸ਼ਾਂ ਲਈ ਜ਼ਮੀਨ ਦੀ ਵਰਤੋਂ ਦੀ ਹੱਦ, ਦਿੱਤੇ ਗਏ ਸਾਲ ਦੌਰਾਨ ਫਸਲੀ ਉਦੇਸ਼ਾਂ ਲਈ ਜ਼ਮੀਨ ਦੀ ਵਰਤੋਂ ਦੀ ਹੱਦ, ਸ਼ੁੱਧ ਫਸਲੀ ਖੇਤਰ, ਕੁੱਲ ਫਸਲੀ ਖੇਤਰ। ਦ ਐਕਸਟੈਂਡ ਆਫ ਯੂਸ ਆਫ ਲੈਂਡ ਫਾਰ ਪਰਪਸ ਆਫ ਅਦਰ ਦੈਨ ਕ੍ਰੋਪਿੰਗ, ਦ ਐਕਸਟੈਂਡ ਆਫ ਯੂਸ ਆਫ ਲੈਂਡ ਫਾਰ ਕ੍ਰੋਪਿੰਗ ਪਰਪਸ ਡਿਊਰਿੰਗ ਗਿਵਨ ਈਅਰ। ਸੋ ਦ ਰਾਈਟ ਆਂਸਰ ਇਜ਼ ਆਪਸ਼ਨ ਬੀ, ਕ੍ਰੋਪਿੰਗ ਦ ਐਕਸਟੈਂਡ ਆਫ ਯੂਸ ਐਂਡ ਲੈਂਡ ਆਫ ਲੈਂਡ ਆਫ ਕ੍ਰੋਪਿੰਗ ਪਰਪਸ ਡਿਊਰਿੰਗ ਦ ਗਿਵਨ ਈਅਰ। ਕ੍ਰੋਪਿੰਗ ਇੰਟੈਂਸਿਟੀ, ਦੇਖੋ ਇੱਕੇ ਕੁਐਸਚਨ ਦੇ ਦੋ ਕੁਐਸਚਨ ਬਣ ਜਾਂਦੇ ਆ ਤੇ ਦੋਨੇ ਕੁਐਸਚਨ ਪੁੱਛੇ ਹੋਏ ਆ ਕੰਪੀਟੀਸ਼ਨ ਵਿੱਚ। ਕ੍ਰੋਪਿੰਗ ਇੰਟੈਂਸਿਟੀ ਮੀਨ ਪਰਸੈਂਟੇਜ ਰੇਸ਼ੋ ਆਫ ਗਰੋਸ ਕ੍ਰੋਪਡ ਏਰੀਆ ਟੂ ਨੈੱਟ ਗਰੋਸਡ ਏਰੀਆ, ਕੁੱਲ ਫਸਲੀ ਖੇਤਰ ਦਾ, ਸ਼ੁੱਧ ਫਸਲੀ ਖੇਤਰ ਤੇ ਕੁੱਲ ਫਸਲੀ ਖੇਤਰ ਦਾ ਪ੍ਰਤੀਸ਼ਤ ਅਨੁਪਾਤ।
परसेंटेज ऑप्शन ए इज द राइट आंसर। जो बच्चे नए जुड़ रहे हैं सेशन को लाइक करें शेयर करें। क्रॉपिंग पैटर्न डिफाइंड एज, देखो किन्ने क्वेश्चन आ रहे हैं थोड़े, इक्वल है ये। द प्रोपोर्शन ऑफ एरिया अंडर डिफरेंट क्रॉप, ग्रोइंग डिफरेंट क्रॉप इन ए रिकरेंट सक्सेशन, समय दे एक खास बिंदु तो वक् वक् फसलां अधीन रकबे का अनुपात वक् वक् फसलां नूं उगाउण दा एक तरीका। सैशन नूं लाइक करो। सो द राइट आंसर इज ग्रोइंग डिफरेंट क्रॉप इन रिकरेंट सक्सेशन। क्रॉप्स ड्यूरिंग एनी रीजन आर जनरली एबल टू रिकवर ओनली डैश ऑफ द एडेड फर्टिलाइजर ऑफ फॉस्फोरस। किसी भी कारण दौरान फसलां आमतौर पर फॉस्फोर मिलाएगी खाद के केवल डैश परसेंट ही प्राप्त करने के योग होंदिया हन। जिन्होंने सैशन लाइक नहीं किया भाई लाइक कर दो। काफिला बाबे की कृपा नाल अपना वध रहा है। जे ऐदा ही रहा थोड़ा रिस्पोंस ते आपां जबरदस्त तो जबरदस्त यूपीएससी लैवल दे क्वेश्चन लैके आवांगे थोड़े लई। थोड़े प्यार सदका ही सब कुछ है जी। 25% लैस दैन 25% इंद्रप्रीत कौर की करी जानी है। अगे चलते हैं। डाफोग मैथड ऑफ क्रॉप रेजिंग इज एसोसीएटेड विद। फसल उगाउण दा डाफोग तरीका हेठ लिखिया नाल संबंधित है। इंटरकल्चरल ऑपरेशन, नर्सरी रेजिंग, सीड बेड प्रिपरेशन, इंटरकल्टीवेशन। थोड़े रिस्पोंस ते थोड़े प्यार ते ही सब कुछ डिपेंड करता है। जिद्दां दा थोड़ा रिस्पोंस रहूगा उस लैवल दे क्वेश्चन रहणगे। सैशन नूं वध तों वध जुड़िया करो, बच्चे ऐड करिया करो। आपां थानूं सरकारी नौकरी 2023 दे विच दवा देनी है। नर्सरी राइजिंग ऑप्शन बी वेरी गुड। डपोक मैथड इज रेजिंग सीडलिंग इज रिलेटेड टू। रुक जाओ किथे चले हो। पैडी ऑप्शन सी। अज फिर किथे चलिए मोरनी बनके मोरनी बनके। डेपोक सीडलिंग वुड बी रेडी फॉर ट्रांसप्लांटिंग विद इन। डेपोक दी पनीरी अंदर पनीरी लाउन दी तैयार हो किन्ने टाइम च तैयार हो जाती है जी? 8 तो 10 दिन, 18 तो 20 दिन, 21 तो 25 दिन, 11 तो 14 दिन। आंसर करो बच्चे सारे। सैशन नूं लाइक करो थोड़े प्यार नाल ही है। थोड़े प्यार सदका जी होने हैं बच्चे। डेली जुड़ना है जी शाम नूं 6 तो 7 बजे। ऑप्शन डी 11 तो 14 दिन। 21 तो 25 तो यार पीआर 126 दी सीगी। थानू किन्ने बार पढ़ाया मैं, पढ़ के भुल गए बुगे। 11 तो 14 दिन। डीप प्लोइंग ऑफ सॉयल इन ग्राउंड नॉट फील्ड शुड नॉर्मली बी अवॉइडेड बिकॉज। मूंगफली दे खेत विच मिट्टी दी डूंगी वाई करन तो आमतौर ते परहेज करना चाहिदा है क्योंकि ਇਹ ਤੁੜਾਈ ਨੂੰ ਮੁਸ਼ਕਿਲ ਬਣਾ ਦਿੰਦੀ ਹੈ। ਉੱਪਰਲੀ ਪਰਤਾਂ ਵਿੱਚ ਪੈਗਿੰਗ ਨੂੰ ਮੁਸ਼ਕਿਲ ਬਣਾ ਦਿੰਦੀ ਹੈ। ਉੱਗਣ ਵਿੱਚ ਇਹ ਦੇਰੀ ਕਰਦੀ ਹੈ। ਪੈਗਿੰਗ ਅਤੇ ਪੌਡ ਵਿੱਚ ਦੇਰੀ। ਹੁਣ ਦੇਖੋ ਆਹ ਜਿਹੜਾ
फोर्थ पॉइंट है ना जी पैगिंग। क्वेश्चन थोड़े तो इदां भी पूछे जाणगे दसो भाई पैगिंग किस विच कीती जांदी है। हुण तुसीं पैगिंग नूं किते पैग नाल ना रिलेट करदे हो, वी पैगिंग तां जी ब्याह च हुंदी है जी, किते ऑप्शन लब्भो ब्याह च पैगिंग। ठीक है, सो पैगिंग किस च हुंदी है जी, ग्राउंड नट च। याद रखियो अगे इदां दीआं टर्म होर आउणगीआं, याद रखियो सारे। पैगिंग हुंदी है जी मूंगफली च। सो द राइट आंसर इज मेक्स हार्वेस्टिंग। अगर तुसीं डिप्लॉइंग करोगे ना मूंगफली च, तां जदों तुड़ाई करोगे ना उस टाइम तुहानूं बहुत मुश्किलां आउणगीआं। डिफिशियंसी नाइट्रोजन इन मेज कॉज, मक्की विच नाइट्रोजन दी घाट दा कारण। वी आकार दी वनगी विच पत्तियां दे सिरे दे आधार पीलापन, किनारियां दे नेड़े पत्तियां दे आधार ते कलोरोटिक धब्बे, पत्तियां दे किनारियां ते पीली धारीदार पत्तियां दे चिट्टे पीले धब्बे। अच्छा पहला तुसी कहंदे सीगे जी पंजाबी पंजाबी, हुण हमें पंजाबी लैके आए, थमें कहे फोटो लियाओ। थारियां ही फिर तां थारी चल रही, मारी की चल रही, जितना थमें कहेंगे उतना कर लेंगे हमें। जो मारी भादी पास आ भाई मोहाली साइड नूं बोलां, कितने हमें मरता है हरियाणे वाले समझ लो थमें। व्हाइटिश येलो स्पॉट ऑन लीव्स, डेफिशिएंसी सिम्पटम ऑन एपिकल बर्ड इज ड्यू टू, एपिकल कलियां दे कमी दे लक्षण इस करके हुंदे हन। ZNMOBO MN। सही गल है बलजीत कौर। फिर कहणगे घरे आके पढ़ा जाओ, फिर कहणगे पेपर भी दे दो, फिर कहणगे जाओ डॉक्यूमेंट भी फड़ाए आओ। ਪੁਆਧੀ ਭਾਸ਼ਾ ਭਾਈ ਇਹ ਰੋਪੜ ਮੋਹਾਲੀ ਕੁਛ ਏਰੀਆ ਪਟਿਆਲੇ ਦੇ ਵਿੱਚ ਬੋਲੀ ਜਾਂਦੀ ਹੈ ਭਾਸ਼ਾ, ਇਹਨੂੰ ਪੁਆਧੀ ਕਿਹਾ ਜਾਂਦਾ। ਪੰਜਾਬ 'ਚ ਟੋਟਲ ਚਾਰ ਪਾਰਟ ਹੈ ਨਾ ਜੀ, ਮਾਝਾ ਮਾਲਵਾ ਮਾਝਾ ਦੁਆਬਾ ਤੇ ਪੁਆਧ। ਪੁਆਧ ਅਸੀਂ ਪੁਆਧੀ ਹਾਂ ਜੀ, ਜਿਹੜੇ ਪਟਿਆਲਾ ਮੋਹਾਲੀ ਮੋਹਾਲੀ ਰੋਪੜ ਵਿਚ ਰਹਾਂ। ਠੀਕ ਹੈ ਜੀ, BO ਇਜ਼ ਦਾ ਰਾਈਟ ਆਂਸਰ। ਡੀ ਹਲਿੰਗ, ਹੁਣ ਦੇਖੋ ਪਹਿਲਾਂ ਸੀਗਾ ਜੀ ਪੈਗਿੰਗ, ਤੁਹਾਨੂੰ ਮੈਂ ਹੁਣ ਟਰਮਾਂ ਗਣਾਉਂਗਾ। ਇਹਦੇ ਚ ਹੁੰਦੀ ਹੈ ਜੀ ਗਰਾਊਂਡ ਨਟ, ਯਾਦ ਰੱਖਿਓ। ਹੁਣ ਡੀ ਹੋਲਿੰਗ ਕਿਸ ਚ ਹੁੰਦੀ ਹੈ ਜੀ, ਪੋਟੈਟੋ। ਆਲੂ ਵਿੱਚ ਡੀਪ ਹਿਲਿੰਗ ਪ੍ਰਾਪਤ ਕਰਨ ਲਈ ਕੀਤੀ ਜਾਂਦੀ ਹੈ, ਹਾਇਰ ਈਲਡ ਕੁਆਲਿਟੀ ਸੀਡ ਟਿਊਬਰ, ਹਾਇਰ ਸਟਾਰਚ ਕੰਟੈਂਟ, ਹਾਇਰ ਪ੍ਰੋਟੀਨ ਕੰਟੈਂਟ। ਕੋਈ ਨਹੀਂ ਫਿਰ ਡਾਕਟਰ ਅਮਨ ਜੀ, ਤੇਰਾ ਤੁਹਾਡਾ ਪੇਪਰ ਵੀ ਮੈਂ ਦੇ ਦੂੰਗਾ, ਫਿਰ ਮੈਂ ਤਨਖਾਹ ਵੀ ਲੈ ਲੂੰਗਾ ਤੁਹਾਡੀ। ਠੀਕ ਹੈ ਜੀ, ਕੁਆਲਿਟੀ ਸੀਡ ਟਿਊਬਰ। ਮਿਹਨਤ ਕਰੋ ਬੱਚੇ, ਮਿਹਨਤ ਕਰੋ। ਦੇਖੋ ਡੀ ਹੋਲਿੰਗ ਹੋ ਗਿਆ ਜੀ, ਕੁਆਲਿਟੀ ਸੀਡ ਟਿਊਬਰ ਦੀ ਪੈਦਾਵਾਰ ਦੇ ਲਈ ਮਿਆਰੀ ਬੀਜ ਬੰਦ। ਅੱਗੇ ਚੱਲਦੇ ਹਾਂ ਡੀ ਲਿੰਟਿੰਗ। ਡੀ ਲਿੰਟਿੰਗ ਹੁੰਦਾ ਜੀ ਕਾਟਨ ਦੇ ਵਿੱਚ। ਡੀਲਿੰਟਿੰਗ ਆਫ ਕਾਟਨ ਹੈਲਪਸ ਇਨ, ਕਪਾਹ ਦੀ ਡੀਲਿੰਟਿੰਗ ਹੇਠ ਲਿਖਿਆਂ ਵਿੱਚ ਮਦਦ ਕਰਦੀ ਹੈ, ਬੀਜ ਦੀ ਦਰਜਾਬੰਦੀ ਕਾਰਨ, ਹਾਈਬ੍ਰਿਡਿੰਗ ਟੰਡੇ ਦੇ ਲਾਰਵੇ ਤੇ ਬਿਮਾਰੀ ਤੋਂ ਰੋਗਾਣੂ ਨੂੰ ਮਾਰਨਾ, ਤੇਜ਼ੀ ਨਾਲ ਉੱਗਣਾ।
ग्रेडिंग द सीड, किलिंग द हाइबरनेटेड बॉल वॉर्म लार्वे एंड डिजीज पैथोजन, क्विकर जर्मिनेशन या ऑल ऑफ दीज। सो डी लेंटिंग कॉटन ਦੇ ਵਿੱਚ ਹੁੰਦੀ ਹੈ, ਯਾਦ ਰੱਖਿਓ ਤੇਜ਼ੀ ਨਾਲ ਉਗਣ ਕਰਕੇ ਹੁੰਦੀ ਹੈ ਜੀ ਡੀ ਲੇਂਟਿੰਗ। ਨੁਕੇਸ਼ ਕੁਮਾਰ, ਡੀ ਲੇਂਟਿੰਗ ਆਫ ਕਾਟਨ ਸੀਡ ਮੇ ਬੀ ਡਨ ਵਿਦ, ਕਪਾਹ ਦੇ ਬੀਜ ਦੀ ਡੀ ਲੇਂਟਿੰਗ ਹੇਠ ਲਿਖਿਆਂ ਨਾਲ ਕੀਤੀ ਜਾ ਸਕਦੀ ਹੈ, ਸਲਫਰਿਕ ਐਸਿਡ, ਸਿਟ੍ਰਿਕ ਐਸਿਡ, ਸੋਡੀਅਮ ਹਾਈਡਰੋਕਸਾਈਡ, ਅਮੋਨੀਅਮ ਕਲੋਰਾਈਡ। ਡੀ ਲਿੰਟਿੰਗ ਆਫ ਕਾਟਨ ਸੀਡ ਡੇਲੀ ਜੁੜਿਆ ਕਰੋ ਜੀ ਜਿਨ੍ਹਾਂ ਨੇ ਸਰਕਾਰੀ ਨੌਕਰੀ ਲੈਣੀ ਹੈ ਅੱਡਾ 24/7 ਚੈਨਲ ਤੇ। ਸਲਫੋਰਿਕ ਐਸਿਡ ਆਪਸ਼ਨ ਏ। ਜਿਹੜੇ ਬੱਚੇ ਨਵੇਂ ਜੁੜ ਰਹੇ ਹੈ ਸੈਸ਼ਨ ਨੂੰ ਲਾਈਕ ਕਰੋ, ਜਿਨ੍ਹਾਂ ਨੇ ਲਾਈਕ ਨਹੀਂ ਕੀਤਾ ਹਜੇ ਤੱਕ ਵੀ। ਵੈਰੀ ਗੁੱਡ, ਬਹੁਤ ਵਧੀਆ, ਕਾਫੀਲਾ ਜੁੜ ਰਿਹਾ ਜੀ ਡੇਲੀ ਆਪਣਾ। ਡੀ ਨਾਈਟ੍ਰੀਫਿਕੇਸ਼ਨ ਲਾਸਿਸ ਆਫ ਨਾਈਟ੍ਰੋਜਨ ਇਨ ਪੈਡੀ ਫੀਲਡ ਕੈਨ ਬੀ ਪ੍ਰੀਵੈਂਟਿਡ ਬਾਈ ਇਨਕੋਰਪੋਰੇਟਿੰਗ ਅਮੋਨੀਕਲ ਨਾਈਟ੍ਰੋਜਨ ਇਨ ਟੂ, ਝੋਨੇ ਵਿੱਚ ਖੇਤ ਵਿੱਚ ਨਾਈਟ੍ਰੋਜਨ ਦੇ ਨੁਕਸਾਨ ਨੂੰ ਅਮੋਨੀਕਲ ਨਾਈਟ੍ਰੋਜਨ ਨੂੰ ਇਸ ਨਾਲ ਸਾਮਿਨ ਕਰਕੇ ਰੋਕਿਆ ਜਾ ਸਕਦਾ ਹੈ। ਅਮੋਨੀਕਲ ਨਾਈਟ੍ਰੋਜਨ ਇਨ ਟੂ ਦਾ ਆਕਸੀਡਾਈਜ ਜ਼ੋਨ, ਰਿਡਿਊਸਡ ਜ਼ੋਨ, ਕੈਲਸੀਫਾਈਡ ਜ਼ੋਨ, ਹਾਈਡਰੋਨਾਈਜ਼ਡ ਜ਼ੋਨ। ਰਿਡਿਊਸਡ ਜ਼ੋਨ, ਘਟੀਆ ਜ਼ੋਨ। ਵਿਚ ਆਫ ਦ ਫਾਲੋਇੰਗ ਟਾਈਪ ਆਫ ਕ੍ਰੋਪ ਕਲਟੀਵੇਸ਼ਨ ਮਸਟ ਬੀ ਅਪਰੋਪਰੀਏਟ ਫਾਰ ਇਫੈਕਟਿਵ ਇਨ ਫੋਰੈਸਟ, ਇਹਨਾਂ ਵਿੱਚੋਂ ਕਿਹੜੀ ਕਿਸਮ ਦੀਆਂ ਫਸਲਾਂ ਦੁਲਤੀ ਜੰਗਲਾਂ ਵਿੱਚ ਸਭ ਤੋਂ ਵੱਧ ਢੁਕਵੇਂ ਅਤੇ ਅਸਰਦਾਰ ਹੋਣਗੀਆਂ? ਐਕਸਟੈਂਸਿਵ ਕ੍ਰੋਪਿੰਗ, ਇੰਟੈਂਸਿਵ ਕ੍ਰੋਪਿੰਗ, ਮਿਕਸ ਕ੍ਰੋਪਿੰਗ ਜਾਂ ਇੰਟਰ ਕ੍ਰੋਪਿੰਗ। ਜਿਹੜੇ ਵੀ ਬੱਚੇ ਨਵੇਂ ਜੁੜ ਰਹੇ ਹਨ ਜੀ ਸੈਸ਼ਨ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇੰਟਰ ਕ੍ਰੋਪਿੰਗ ਆਪਸ਼ਨ ਡੀ। ਡਿਬਲਿੰਗ ਸੋਇੰਗ ਆਫ ਵੀਟ ਰਿਕੁਆਇਰ ਸੀਡ। ਡਿਬਲਿੰਗ, ਦੇਖੋ ਡਿਬਲਿੰਗ ਕੀ ਹੁੰਦਾ ਜੀ, ਸ਼ੂਗਰ ਕੇਨ ਦੇ ਵਿੱਚ ਯੂਜ਼ ਕੀਤਾ ਜਾਂਦਾ ਡਿਬਲਿੰਗ ਮੈਥਡ। ਡਿਬਲਿੰਗ ਚ ਕੀ ਹੁੰਦਾ, ਆਪਾਂ ਬਹੁਤ ਡੂੰਗੀ ਡੂੰਗੀ ਮਿੱਟੀ ਪਟਾਈ ਕਰਦੇ ਹਾਂ ਡਿਬਲਰ ਦੇ ਨਾਲ। ਡਿਬਲਿੰਗ ਸੋਇੰਗ ਆਫ ਵੀਟ ਰਿਕੁਆਇਰ, ਕਣਕ ਦੀ ਬਿਜਾਈ ਲਈ ਬੀਜ ਦੀ ਲੋੜ ਹੁੰਦੀ ਹੈ 15 ਤੋਂ 20 ਕਿਲੋ ਪਰ ਹੈਕਟੇਅਰ, 20 ਤੋਂ 30 ਕਿਲੋ ਪਰ ਹੈਕਟੇਅਰ, 30 ਤੋਂ 40 ਕਿਲੋ ਪਰ ਹੈਕਟੇਅਰ, 20 ਤੋਂ 25 ਕਿਲੋ ਪਰ ਹੈਕਟੇਅਰ। ਜਿਹੜੇ ਬੱਚੇ ਨਵੇਂ ਜੁੜ ਰਹੇ ਹੈ ਜੀ ਸੈਸ਼ਨ ਨੂੰ ਲਾਈਕ ਕਰੋ, ਸੈਸ਼ਨ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ। ਤੁਹਾਡਾ ਇੱਕ ਲਾਈਕ, ਇੱਕ ਲਾਈਕ ਸਾਡੇ ਲਈ ਪਿਆਰ ਹੈ, ਤੁਹਾਡਾ ਪਿਆਰ ਅਸੀਂ ਕਬੂਲ ਕਰਾਂਗੇ ਦੋਵੇਂ ਹੱਥਾਂ ਦੇ ਨਾਲ। 20 ਤੋਂ 30 ਕਿਲੋ, ਆਪਸ਼ਨ ਬੀ ਰਾਈਟ ਆਂਸਰ। ਸੈਸ਼ਨ ਨੂੰ ਬਾਈ ਲਾਈਕ ਕਰੋ 20 ਤੋਂ 30। ਡਿਪਰੈਸਿੰਗ ਏਜੰਟ ਰਿਡਿਊਸ ਡੈਸ਼ ਬਿਟਵੀਨ ਸਿਮਿਲਰ ਪ੍ਰੈਕਟੀਕਲ ਪਾਰਟੀਕਲਸ ਕੋਹੇਸ਼ਨ। ਡੋਡਰ ਇਸ ਦਾ ਸੀਰੀਅਸ ਵੀਡ ਆਫ, ਡੋਡਰ ਨਿਮਨ ਲਿਖਿਤ ਦਾ ਇੱਕ ਗੰਭੀਰ ਨਦੀਨ ਹੈ, ਬਰਸੀਨ ਦਾ, ਲੋਰਸਿਨ ਦਾ, ਓਟਸ ਦਾ ਜਾਂ ਕਾਸ਼ਨੀ ਦਾ। ਬੱਚੇ ਲਾਈਕ ਕਰੋ ਸੈਸ਼ਨ ਨੂੰ। ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਪਿਆਰ ਹੈ। ਆਪਸ਼ਨ ਬੀ ਇਸ ਦਾ ਰਾਈਟ ਆਂਸਰ। ਹੇਠ ਦਿੱਤਿਆਂ ਵਿੱਚੋਂ ਕਿਹੜਾ ਸ਼ਬਦ ਇੱਕੋ ਇੱਕ ਫਸਲ ਦੇ ਅਧੀਨ ਸਾਪੇਖਿਕ ਭੂਮੀ ਖੇਤਰ ਨੂੰ ਦਰਸਾਉਣ ਲਈ ਵਰਤਿਆ ਜਾਂਦਾ ਹੈ, ਜੋ ਇੱਕੋ ਪ੍ਰਬੰਧਨ ਪੱਧਰ ਦੇ ਮਿਸ਼ਰਿਤ ਜਾਂ ਅੰਤਰ ਫਸਲੀ ਪ੍ਰਣਾਲੀ ਦੇ ਅਧੀਨ ਪ੍ਰਾਪਤ ਕੀਤੇ ਸਮਾਨ ਉਪਜ ਪੈਦਾ ਕਰਨ ਲਈ ਲੋੜੀਂਦਾ ਹੈ? ਲੈਂਡ ਯੂਟੀਲਾਈਜੇਸ਼ਨ ਇੰਡੈਕਸ, ਕ੍ਰੋਪਿੰਗ ਇੰਟੈਂਸਿਟੀ, ਲੈਂਡ ਇਕਵੀਵਲੈਂਟ ਰੇਸ਼ੋ, ਰਿਲੇ ਕ੍ਰੋਪਿੰਗ। ਲੈਂਡ ਇਕਵੀਵਲੈਂਟ ਰੇਸ਼ੋ, ਡਰਾਈ ਲੈਂਡ ਫਾਰਮਿੰਗ ਮੀਨਸ, ਖੁਸ਼ਕ ਭੂਮੀ ਦੀ ਖੇਤੀ ਦਾ ਮਤਲਬ ਹੈ। ਬਹੁ ਫਸਲੀ ਚੱਕਰ, ਮੱਕੀ, ਜਵਾਰ ਤੇ ਬਾਜਰੇ ਦੀਆਂ ਵਧੇਰੀਆਂ ਝਾੜ ਦੇਣ ਵਾਲੀਆਂ ਕਿਸਮਾਂ ਦਾ ਨਿਰਮਾਣ, ਮਿੱਟੀ ਦੇ ਪਤਨ ਦੇ ਕਾਰਨ ਅਤੇ ਸਮੱਸਿਆਵਾਂ ਵਾਲੀਆਂ ਜ਼ਮੀਨਾਂ ਤੇ ਮੁੜ ਪ੍ਰਾਪਤੀ ਕਰਨਾ,
ਸੋਕਾ ਰੋਧਕ ਥੋੜੇ ਸਮੇਂ ਲਈ ਵਧੇਰੇ ਝਾੜ ਦੇਣ ਵਾਲੀਆਂ ਫਸਲਾਂ ਦੀਆਂ ਕਿਸਮਾਂ ਤੇ ਕਾਸ਼ਤ, ਮਿੱਟੀ ਤੇ ਪਾਣੀ ਦੇ ਪ੍ਰਬੰਧਨ ਦੇ ਪੈਕੇਜ ਦੇ ਨਾਲ ਜਿਸ ਵਿੱਚ ਪਾਣੀ ਦੀ ਕਟਾਈ ਸ਼ਾਮਿਲ ਹੈ। ਸੋ ਦ ਰਾਈਟ ਆਨਸਰ ਇਜ਼ ਆਪਸ਼ਨ ਡੀ। ਡਰਾਈ ਫਾਰਮਿੰਗ ਕੀ ਹੁੰਦਾ ਜੀ? ਡਰਾਊਟ ਰੈਜ਼ਿਸਟੈਂਟ, ਸ਼ਾਰਟ ਡਿਊਰੇਸ਼ਨ, ਹਾਈ ਯੀਲਡਿੰਗ ਵੈਰਾਈਟੀ ਆਫ ਕ੍ਰੌਪ ਵਿਦ ਪੈਕੇਜ ਆਫ ਸੋਇਲ ਸੋਇਲ ਐਂਡ ਵਾਟਰ ਦੇ ਨਾਲ ਰਿਲੇਟਡ। ਠੀਕ ਹੈ ਜੀ। ਡਵਾਫਿੰਗ ਜੀਨ ਇਨ ਰਾਈਸ ਇਜ਼। ਚਾਵਲ ਵਿੱਚ ਬੋਨਾ ਜੀਨ ਹੁੰਦਾ ਹੈ। ਇਹ ਗ੍ਰੀਨ ਰੈਵੋਲਿਊਸ਼ਨ ਜਦੋਂ ਹਰਿਤ ਕ੍ਰਾਂਤੀ ਆਈ ਸੀਗੀ ਉਦੋਂ ਦੀ ਗੱਲ ਹੈ। ਹਾਂਜੀ, ਵੈਰੀ ਗੁੱਡ ਵਿਜੇ ਸੁਮਨ ਜੀ, ਬਹੁਤ ਵਧੀਆ ਆਂਸਰ ਹੈ ਤੁਹਾਡਾ। ਜਿਹੜੇ ਬੱਚੇ ਨਵੇਂ ਜੁੜ ਰਹੇ ਹੈ ਸੈਸ਼ਨ ਨੂੰ ਲਾਈਕ ਕਰੋ, ਲਾਈਕਸ ਘੱਟ ਹੈ ਤੁਹਾਡੇ ਉੱਗੇ। ਡੀ ਜੀ ਵੋ ਜੀਨ ਇਹ ਯਾਦ ਰੱਖਿਓ। ਡੀ ਜੀ ਵੋ, ਡੀ ਜੀ ਵੋ ਬਹੁਤ ਵਾਰ ਪੁੱਛਿਆ ਜਾਂਦਾ ਹੈ, ਡੀ ਜੀ ਵੋ। ਐਮਬਰੀਓ ਸੀਡ ਡੋਰਮੈਂਸੀ ਇਜ਼ ਮੇਨਲੀ ਫਾਉਂਡ ਇਨ। ਭਰੂਣ ਦੇ ਬੀਜ ਦੇ ਨੀਂਦ ਮੁੱਖ ਤੌਰ ਤੇ ਇਹਨਾਂ ਵਿੱਚ ਪਾਈ ਜਾਂਦੀ ਹੈ। ਟ੍ਰੋਪੀਕਲ ਕਲਾਈਮੇਟ ਸੀਡ, ਟੈਂਪਰੇਟ ਕਲਾਈਮੇਟ ਸੀਡ, ਸਬ ਟ੍ਰੋਪੀਕਲ ਸੀਡ ਜਾਂ ਨਨ ਆਫ ਦੀ ਅਬਵ। ਆਪਸ਼ਨ ਬੀ ਇਜ਼ ਦਾ ਰਾਈਟ ਆਂਸਰ। ਐਂਜ਼ਾਈਮ ਰਿਸਪੋਂਸੀਬਲ ਫਾਰ ਹਾਈਡਰੋਲਾਈਸਿਸ ਆਫ ਯੂਰੀਆ। ਯੂਰੀਆ ਦੇ ਹਾਈਡਰੋਲਾਈਸਿਸ ਲਈ ਜ਼ਿੰਮੇਵਾਰ ਐਂਜ਼ਾਈਮ ਹੁੰਦਾ ਹੈ ਅਮਾਈਲੇਸ, ਇਨਕਰੀਸ, ਨਾਈਟ੍ਰੇਟ ਰਿਡਿਊਟੇਸ ਜਾਂ ਕੈਟਾਲੇਸ। ਜੋ ਬੱਚੇ ਨਵੇਂ ਜੁੜ ਰਹੇ ਹੈ ਸੈਸ਼ਨ ਨੂੰ ਲਾਈਕ ਕਰੋ ਅੱਗੇ। ਇਨਕਰੀਸ ਐਕਸੈਸ ਆਫ ਕਲੋਰਾਈਡ ਇਨ ਟਬੈਕੋ। ਅਗਰ ਤੁਸੀਂ ਜ਼ਿਆਦਾ ਮਾਤਰਾ ਦੇ ਵਿੱਚ ਐਕਸੈਸ ਅਮਾਊਂਟ ਆਫ ਕਲੋਰਾਈਡ ਇਨ ਟਬੈਕੋ ਇਨਹਿਬਿਟ ਦਾ ਲੀਫ। ਤੰਬਾਕੂ ਵਿੱਚ ਕਲੋਰਾਈਡ ਦੀ ਵਧੇਰੀ ਮਾਤਰਾ ਪੱਤੇ ਨੂੰ ਜਲਣ ਤੋਂ ਰੋਕਦਾ ਹੈ ਅਤੇ ਪੱਤੇ ਦੀ ਸਟੋਰੇਜ ਸਮਰੱਥਾ ਨੂੰ ਘਟਾਉਂਦਾ ਹੈ। ਪੱਤੇ ਦੇ ਆਕਾਰ ਅਤੇ ਖੁਸ਼ਬੂ ਨੂੰ ਘਟਾਉਂਦਾ ਹੈ। ਪੱਤੇ ਨੂੰ ਸਟੋਰ ਕਰਨ ਦਾ ਸਮਰੱਥਾ ਅਤੇ ਪੱਤਿਆਂ ਨੂੰ ਸਾੜਨ ਦੀ ਸਮਰੱਥਾ ਨੂੰ ਵਧਾਉਂਦਾ ਹੈ। ਪੱਤੇ ਦੇ ਆਕਾਰ ਨੂੰ ਅਤੇ ਖੁਸ਼ਬੂ ਵਧਾਉਣਾ। ਇਨਹਿਬਿਟ ਦਾ ਲੀਫ ਬਰਨ ਐਂਡ ਰਿਡਿਊਸ ਲੀਫ ਸਟੋਰੇਜ ਕਪੈਸਿਟੀ। ਆਪਸ਼ਨ ਏ। ਸੈਸ਼ਨ ਨੂੰ ਬੱਚੇ ਲਾਈਕ ਕਰੋ ਜਿਨ੍ਹਾਂ ਨੇ ਲਾਈਕ ਨਹੀਂ ਕੀਤਾ। ਫੀਲਡ ਵਾਟਰ ਯੂਜ ਐਫੀਸ਼ੀਐਂਸੀ ਇਜ਼ ਕੈਲਕੂਲੇਟਡ ਬਾਏ। ਖੇਤਰੀ ਪਾਣੀ ਦੀ ਵਰਤੋਂ ਨੂੰ ਸੁਯੋਗਤਾ ਦੀ ਗਣਨਾ ਇਸ ਦੁਆਰਾ ਕੀਤੀ ਜਾਂਦੀ ਹੈ। ਡਬਲਯੂ ਯੂ ਈ ਇਜ਼ ਇਕੁਅਲ ਟੂ ਵਾਈ ਅਪੋਨ। ਵਿਚ ਵਨ ਆਫ ਦਾ ਫੋਲੋਇੰਗ ਸਿਸਟਮ ਨੀਡ ਇਰੀਗੇਸ਼ਨ ਥਰੂ ਆਊਟ ਦਾ ਈਅਰ। ਇਹਨਾਂ ਵਿੱਚੋਂ ਕਿਹੜੀ ਪ੍ਰਣਾਲੀ ਨੂੰ ਸਾਰਾ ਸਾਲ ਸਿੰਚਾਈ ਦੀ ਲੋੜ ਹੁੰਦੀ ਹੈ? ਸੈਸ਼ਨ ਨੂੰ ਬਾਈ ਜਿਹਨੇ ਲਾਈਕ ਨਹੀਂ ਕੀਤਾ ਲਾਈਕ ਕਰ ਦਿਓ ਇੱਕ ਵਾਰ, ਤੁਹਾਡਾ ਪਿਆਰ ਕਬੂਲ ਕਰੀਏ ਅਸੀਂ। ਜਿਨ੍ਹਾਂ ਨੇ ਪਿਆਰ ਨਹੀਂ ਦਿੱਤਾ ਪਿਆਰ ਕਬੂਲ ਕਰਾਓ। ਮਿਕਸ ਕ੍ਰੋਪਿੰਗ ਸਿਸਟਮ, ਦੇਖੋ ਸਿੰਚਾਈ ਸਾਰਾ ਸਾਲ ਸਿੰਚਾਈ ਦੀ ਲੋੜ ਕਿਹਨੂੰ ਹੁੰਦੀ ਹੈ ਜੀ? ਮਿਕਸ ਕ੍ਰੋਪਿੰਗ ਸਿਸਟਮ ਨੂੰ। ਫਸਟ ਹਰਬਿਸਾਈਡ ਪ੍ਰੋਡਿਊਸ ਇਨ ਵਰਲਡ, ਦੁਨੀਆ ਵਿੱਚ ਸਭ ਤੋਂ ਪਹਿਲਾ ਹਰਬਿਸਾਈਡ ਕਿਹੜਾ ਸੀ? 2,4-D, ਸੈਮਾਜ਼ਿਨ, ਐਟਰਾਜ਼ਿਨ, ਬਨਵਾਲਡੀ। ਨੁਕੇਸ਼ ਕੁਮਾਰ ਜੀ, ਆਂਸਰ ਕੁਸ਼ਚਨ ਬਹੁਤ ਹੈ ਜੀ ਆਪਣੇ ਕੋਲ, ਕੁਛ ਬੱਚੇ ਫਿਰ ਚਲੋ ਟਾਈਮ ਲੈ ਲਓ ਭਾਈ। 2,4-D ਕਰੋ ਆਂਸਰ ਜੀ, ਕਰੋ ਕਰੋ ਕਰੋ। 2,4-D ਇਜ਼ ਦਾ ਰਾਈਟ ਆਂਸਰ। ਅੱਗੇ ਚੱਲਦੇ ਹਾਂ, ਚਲੋ ਮੈਂ ਵੇਟ ਕਰ ਰਿਹਾ ਜੀ ਹੁਣ। ਨੁਕੇਸ਼ ਕੁਮਾਰ, ਜਿੰਨੇ ਵੀ ਬੱਚੇ ਬੈਠੇ ਆ ਸਾਰੇ ਆਂਸਰ ਕਰੋ। ਫਸਟ ਇਰੀਗੇਸ਼ਨ ਟੂ ਲਿਨਸਿਡ ਇਜ਼ ਨਾਰਮਲੀ ਰਿਕਮੈਂਡਡ ਆਫਟਰ ਸੋਇੰਗ। ਅਲਸੀ ਨੂੰ ਪਹਿਲਾ ਪਾਣੀ ਆਮ ਤੌਰ ਤੇ ਬਿਜਾਈ ਤੋਂ 10 ਦਿਨਾਂ ਬਾਅਦ ਦਿੱਤਾ ਜਾਂਦਾ ਹੈ। 30 ਤੋਂ 40 ਦਿਨਾਂ ਬਾਅਦ, 40 ਤੋਂ 50 ਦਿਨਾਂ ਬਾਅਦ, 20 ਤੋਂ 30 ਦਿਨਾਂ ਬਾਅਦ, 50। ਆਂਸਰ ਕਰੋ ਜੀ ਸਭ ਬੱਚੇ, ਮੈਂ ਵੇਟ ਕਰ ਰਿਹਾ ਤੁਹਾਡੇ ਆਂਸਰ ਦੀ। ਬੂਹੇ ਵਾਰੀਆਂ ਤੇ ਨਾਲੇ ਕੰਧਾਂ ਟੱਪ ਕੇ ਮੈਂ ਆਵਾਂਗੀ ਆਵਾਂਗੀ। ਬਣੋ ਜੀ ਹਵਾ, ਬਣੋ ਹਵਾ, ਬਣ ਕੇ ਕਿਹੜਾ ਆਂਸਰ ਦੇ ਰਿਹਾ ਜੀ ਹੁਣ ਪਹਿਲਾਂ ਦੱਸੋ।
ਜੇ ਮੈਂ ਤੁਹਾਨੂੰ ਥਿਉਰੀ ਕਲਾਸਿਸ ਦੇ ਵਿੱਚ ਸਾਰਾ ਕੁਝ ਕਰਵਾਇਆ ਹੋਇਆ ਜੀ। ਬੂਹੇ ਬਾਰੀਆਂ ਹਾਏ ਬੂਹੇ ਬਾਰੀਆਂ, ਵਿਜੇ ਸੁਮਨ ਜੀ ਕਹਿੰਦੇ ਆਪਸ਼ਨ ਸੀ 20 ਤੋਂ 30 ਦਿਨਾਂ ਬਾਅਦ। ਹੋਰ ਆਂਸਰ ਕਰੋ ਅੱਗੇ ਸਾਰੇ ਹੁਣ, ਜਿਨ੍ਹਾਂ ਨੇ ਸੈਸ਼ਨ ਨੂੰ ਲਾਈਕ ਨਹੀਂ ਕੀਤਾ ਲਾਈਕ ਕਰੋ। ਵਿਜੇ ਸੁਮਨ ਆਪਸ਼ਨ ਸੀ, ਅੱਗੇ ਆਂਸਰ ਕਰੋ ਜੀ। ਨੁਕੇਸ਼ ਕੁਮਾਰ, ਨੁਕੇਸ਼ ਕੁਮਾਰ, ਪਵਨ ਕੁਮਾਰ, ਆਂਸਰ ਦਾ ਕੁਐਸਚਨ। ਸੋ ਦ ਰਾਈਟ ਆਂਸਰ ਇਜ਼ ਆਪਸ਼ਨ ਏ, 30 ਤੋਂ 40 ਦਿਨਾਂ ਬਾਅਦ। ਵੈਰੀ ਗੁੱਡ ਵੈਰੀ ਗੁੱਡ ਜਸਪ੍ਰੀਤ ਕੌਰ, EDU ਐਜੂਕੇਸ਼ਨ। ਅੱਗੇ ਚੱਲਦੇ ਹਾਂ। ਲੁੱਕ ਲਰਨ ਕੈਨ ਬੀ ਯੂਜ਼ਡ ਫਾਰ ਵੀਡ ਕੰਟਰੋਲ ਇਨ ਸੋਇਆਬੀਨ ਐਜ਼। ਲੁਕਲ ਲੋਰਿਨ ਨੂੰ ਸੋਇਆਬੀਨ ਵਿੱਚ ਨਦੀਨਾਂ ਦੇ ਕੰਟਰੋਲ ਵਾਸਤੇ ਇਸ ਤਰ੍ਹਾਂ ਵਰਤਿਆ ਜਾਂਦਾ ਹੈ। ਪ੍ਰੀ ਇਮਰਜੈਂਸ ਮਤਲਬ ਪਹਿਲਾਂ ਉੱਗਣ ਤੋਂ ਪਹਿਲਾਂ ਹੀ। ਪ੍ਰੀ ਪਲਾਂਟ ਇਨਕਾਰਪੋਰੇਸ਼ਨ ਮਤਲਬ ਪ੍ਰੀ ਪਲਾਂਟ ਇਨਕਾਰਪੋਰੇਸ਼ਨ ਤੋਂ ਪਹਿਲਾਂ, ਉਭਾਰ ਤੋਂ ਬਾਅਦ ਮਤਲਬ ਉੱਗਣ ਤੋਂ ਬਾਅਦ ਜਾਂ ਜੜੀ ਬੂਟੀਆਂ ਰਾਹੀਂ ਥਰੂ ਹਰਬੀਗੇਸ਼ਨ। ਬੂਹੇ ਬਾਰੀਆਂ, ਪ੍ਰੀ ਪਲਾਂਟ ਇਨਕਾਰਪੋਰੇਸ਼ਨ ਆਪਸ਼ਨ ਬੀ। ਵੈਰੀ ਗੁੱਡ ਪਵਨ ਕੁਮਾਰ, ਬਹੁਤ ਵਧੀਆ ਆਂਸਰ ਹੈ ਜੀ ਤੁਹਾਡਾ। ਅਲਕਾਸ਼ੋਰ, ਅਲਕਲੋਰ ਨੂੰ ਇਸ ਤਰ੍ਹਾਂ ਵਰਤਿਆ ਜਾਂਦਾ ਹੈ, ਪ੍ਰੀ ਪਲਾਂਟ, ਪ੍ਰੀ ਐਮਰਜੈਂਸ, ਪੋਸਟ ਐਮਰਜੈਂਸ ਜਾਂ ਬੋਥ, ਬੀ ਐਂਡ ਸੀ। ਪ੍ਰੀ ਪਲਾਂਟ ਆਪਸ਼ਨ ਏ ਵੀ ਜਿਸਨੇ ਕਿਹਾ, ਆਪਸ਼ਨ ਏ ਇਜ਼ ਦਾ ਰਾਈਟ ਆਂਸਰ। ਫੋਰ ਏ ਫਾਈਬਰ ਕ੍ਰੌਪ ਆਫ ਸਨ ਹੈਂਪ ਰਿਕਮੈਂਡਡ ਸੀਡ ਫੋਰ ਰੇਟ ਪਰ 1 ਹੈਕਟੇਅਰ। 1 ਹੈਕਟੇਅਰ ਚ ਕਿੰਨੇ ਹੁੰਦੇ ਆ ਜੀ, ਮੈਂ ਤੁਹਾਨੂੰ ਬਾਰ ਬਾਰ ਦੱਸਦਾ ਹੁੰਦਾ, 2.5 ਕਿੱਲੇ। ਜੱਟ ਨੂੰ ਆਉਂਦੇ 40 ਕਿੱਲੇ, ਤੈਥੋਂ ਸੋਹਣੀ ਵਿਆਹ ਕੇ ਲਿਆਵਾਂਗੇ ਜੱਟ ਵਾਹੁੰਦਾ। ਸਨ ਹੈਂਪ ਦੇ ਰੇਸ਼ੇ ਵਾਲੀ ਫਸਲ ਲਈ 1 ਹੈਕਟੇਅਰ ਲਈ ਸਿਫਾਰਸ਼ ਕੀਤੀ ਗਈ ਬੀਜ ਦਰ 1.5 ਕਿੱਲੇ ਪਰ ਹੈਕਟੇਅਰ ਹੈ, 1.5 ਕਿੱਲੋ ਪਰ ਹੈਕਟੇਅਰ। 5 ਤੋਂ 10 ਕਿੱਲੋ, 10 ਤੋਂ 15 ਕਿੱਲੋ, 15 ਤੋਂ 20 ਕਿੱਲੋ, 20 ਤੋਂ 25 ਕਿੱਲੋ। ਆਂਸਰ ਉੱਗੇ ਆਂਸਰ ਕਰੋ, ਸਾਰੇ ਸੈਸ਼ਨ ਨੂੰ ਲਾਈਕ ਕਰੋ। ਦੱਸੋ ਜੀ ਜਿਸਨੇ ਵੀ ਡੀ ਆਂਸਰ ਕੀਤਾ ਹੈ ਉਹਨਾਂ ਦਾ ਸਹੀ ਆਂਸਰ ਹੈ ਆਪਸ਼ਨ ਡੀ, 20 ਤੋਂ 25 ਕਿਲੋ ਪਰ ਹੈਕਟੇਅਰ, ਫਾਈਬਰ ਕ੍ਰੌਪ। ਅੱਗੇ ਚੱਲਦੇ ਹਾਂ। ਥੈਂਕ ਯੂ ਵੈਰੀ ਮੱਚ, ਤੁਸੀਂ ਅੱਡਾ 24/7 ਦੀ ਐਪ ਤੇ ਜੁੜ ਜਾਓ, ਠੀਕ ਹੈ। ਕੋਡ ਯੂਜ ਕਰਨਾ ਨਹੀਂ ਭੁੱਲਣਾ, Y726। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਲੱਗਣਾ ਅਫਸਰ 2023 ਦੇ ਵਿੱਚ, ਨੋਟੀਫਿਕੇਸ਼ਨ ਤੇ ਨੋਟੀਫਿਕੇਸ਼ਨ ਆ ਰਹੇ ਹੈ, ਨਾਇਬ ਤਹਿਸੀਲਦਾਰ ਆਉਣ ਵਾਲਾ, ਜਿਨ੍ਹਾਂ ਨੇ ADO, ਪਟਵਾਰੀ, ਸਬ ਇੰਸਪੈਕਟਰ ਜਾਂ ਜਿੰਨੇ ਵੀ ਗਵਰਨਮੈਂਟ ਜੋਬ ਹੈ A to Z, ਤੋਂ ਕਲਰਕ ਤੋਂ ਲੈ ਕੇ ਤਹਿਸੀਲਦਾਰ, PCR, ਸਭ ਤਿਆਰੀ ਕਰਾ ਰਹੇ ਹਾਂ ਅਸੀਂ ਐਪ ਤੇ। ਕੋਡ ਯੂਜ ਕਰਨਾ ਨਹੀਂ ਭੁੱਲਣਾ, Y726। ਤੁਹਾਨੂੰ ਡਿਸਕਾਊਂਟ ਮਿਲੇਗਾ 77% ਨਾਲ, 1+1 ਸਾਲ ਦੀ ਵੈਲਿਡਿਟੀ ਹੈ ਜੀ। ਸੋ ਅਗਰ ਤੁਸੀਂ ਚਾਹੁੰਦੇ ਹੋ 2023 'ਚ ਨੌਕਰੀ ਲੱਗੇ, ਤੁਹਾਡੇ ਘਰ 'ਚ ਕੋਈ ਬੰਦਾ ਸਰਕਾਰੀ ਮੁਲਾਜ਼ਮ ਹੋਵੇ ਔਰ ਤੁਸੀਂ ਹੀ ਹੋ, ਤੋ ਇਸ ਦੇ ਲਈ ਜੁੜ ਜਾਓ। ਸੋਚੋ ਨਾ ਬਹੁਤਾ ਸਸਤਾ ਮਹਿੰਗਾ, ਦੇਖੋ ਹੋਰ ਇੰਸਟੀਟਿਊਟ ਦਾ ਆਪਾਂ ਨੂੰ ਪਤਾ ਨਹੀਂ, ਸਾਨੂੰ ਆਪਣੇ ਇੰਸਟੀਟਿਊਟ ਦਾ ਪਤਾ ਸੀ। ਸਵੇਰੇ 7 AM ਤੋਂ ਲੈ ਕੇ ਰਾਤ ਨੂੰ 11 PM ਤੱਕ ਰੈਗੂਲਰ ਕਲਾਸਿਸ ਲੈਂਦੇ ਹਾਂ, ਟੈਸਟ ਸੀਰੀਜ਼ ਦੇ ਨਾਲ ਲੈਂਦੇ ਹਾਂ, ਠੀਕ ਹੈ ਜੀ। ਉੱਪਰ ਪਿੰਡ ਕਮੈਂਟ ਦੇ ਵਿੱਚ ਤੁਹਾਨੂੰ ਲਿੰਕ ਆ ਰਿਹਾ ਹੋਣਾ, ਉਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਡਿਸਕਾਊਂਟ ਨੂੰ ਅਵੇਲ ਕਰ ਸਕਦੇ ਹੋ, ਤੁਹਾਡੇ ਤੱਕ ਡਾਇਰੈਕਟ ਤੁਸੀਂ ਪਲੇ ਸਟੋਰ ਦੇ ਵਿੱਚ ਚਲੇ ਜਾਓਗੇ। ਹੁਣ ਬੱਚੇ ਕਿਸੇ ਨੂੰ ਜੇ ਕੋਈ ਡਾਊਟ ਹੋ ਤਾਂ ਪੁੱਛ ਲਓ। ਵਿਜੇ ਸੁਮਨ ਜੀ, ਆਪਣੀ ਕਲਾਸ ਹੁੰਦੀ ਹੈ ਡੇਲੀ ਸ਼ਾਮ ਨੂੰ 6 ਤੋਂ 7 ਵਜੇ, 6 ਵਜੇ ਸ਼ੁਰੂ ਹੁੰਦੀ ਹੈ ਜੀ, 6
डेली, मंडे टू सैटरडे, सोमवार तो शनिवार, डेली शाम को 6। सेशन को लाइक कर दिया करो, शेयर कर दिया करो भाई। चलो जी, कोई होर डाउट हो पूछ लो जी, नहीं फिर अपन बंद करते हैं जी क्लास। थैंक यू वेरी मच जुड़न दे लई, जीवन दे वास्ते रहो, हंसते रहो, खेड़ते रहो। 2023 थोड़े लिए खुशियां भरिया रहे, इस साल तुसी नौकरी लगो, अच्छी इस दे